वाहिगुरु जी हो वै सिप दुख संबंधे नुरे अरसों कुरसों चक्की खुद डिठे सच्चे पातशाह मल जन्म जन्म दे कटी बाणी गुरु गुरु है बाणी बिच बाणी अमृत सारे गुरबाणी कहै सेवक जन मानै पर तख गुरु निस्तारे सब ते उत्तम हर की कथा नाम सुनत दर्द दुख लथा सुन हर कथा उतारी मैल महापुनीत पाए सुख सैल सद बलिहारी तिना जे सुनते हर कथा पूरे ते प्रधान निभावै प्रभ मथा हर जस लिखै बेअंत सोह है से हथा चरण पुनीत पवित्र चालै प्रभ पथा संतां संग उधार सगला दुख लथा कहां बुद्ध प्रभ तुच्छ हमारी वर्ण सकै महिमा जो तिहारी हम न सकत कर सिफत तुम्हारी आप ले हो तुम कथा सुधारी हम न सकत कर सिफत तुम्हारी आप ले हो तुम कथा सुधारी सतनाम श्री वाहिगुरु साहिब जी फलगुण आनंद उपार्जना हर सज्जन प्रगटे आए संत सहाई राम के कर कृपा दिया मिलाए फलगुण आनंद उपार्जना हर सज्जन प्रगटे आए संत सहाई राम के कर कृपा दिया मिलाए सेज सुहावी सर्ब सुख हुण दुखा नाही जाए किछ पुनि वड भागणी वर पाया हर राय मिल सहिया मंगल गावही गीत गोविंद अलाए हर जीहा अवर ना दिसई कोई दूजा लवे ना लाए हलत पलत सवारियोन निहचल दितियन जाए संसार सागर ते रखेन बहुड़ न जन्मै ताए जिहवा एक अनेक गुण तरे नानक चरणी पाए फलगुण नित सलाही है जिसनो तिल ना तुमाए जिन जिन नाम ते आया तिनके काज सरे
हर गुर पूरा आराध्या, दरगह सच खरे, सर्ब सुखा निद चरण हर, पौ जल बिखम तरे, प्रेम भगत तिन पाईया, बिखिया नाहे जरे, कूड़ गए दुबदा नसी, पूरन सच भरे, पार ब्रह्म प्रभ सेव दे, मन अंदर एक धरे, माह दिवस मूरत भले, जिस को नदर करे, नानक मंगे दर्श दान, कृपा करहो हरे। माह दिवस मूरत भले, जिस को नदर करे, नानक मंगे दर्श दान, कृपा करहो हरे। वाहिगुरु जी का खालसा, वाहिगुरु जी की फतेह। गुरु गरीब नवाज, पतत पावन भगत वछल, कृपा दिख जाने। धन धन साहब सतगुरु श्री गुरु अर्जन देव साहब महाराज, परमेश्वर रूप सतगुरां दी साजी निवाजी गुरु सवारी साध संगत जी हो। अकाल पुरख वाहिगुरु परमेश्वर जी दी महान बख्शिश होई है, जिसने ये मालक ने ये सारा संसार बनाया, ये उसका खेल है। 84 लख जोन उपाई, 84 लख जूना पैदा कीतियां ने, को जल विच ने कोई थल विच ने, ते सतगुरां दे पवित्र उपदेशां चों पता लगदा कुछ जूना आकाश विच ही ने और पताल विच भी ने। ये सारा ही अडंबर जड़ा है पसारा वाहिगुरु ने किया। ते सतगुरु पातशाह जी ने सानू धुर की बाणी विच हुक्म करके समझाया भाई, ठीक है वाहिगुरु जी की रचना बहुत है। गुरु साहब ने इंज भी दस्या है कि दस सकते सृष्टि तुहानू दसी है, पर इस तों परे भी बहुत है। जेती प्रभु जनाई रसना तेत भनी, अनजानत जो सेवै तेती न जाए गनी। हजूर कहिंदे ने ऐसी भी कुछ सृष्टि है वाहिगुरु जो तेरा जस करदी है पर सानू नहीं पता। आप ही तदन तरन गगन नव खंड मैं ज्योत स्वरूपी रहो, पर भन मथरा कछ भेद नहीं गुरु अर्जन प्रतख हर। प्रतख आप परमेश्वर का रूप ने, ते फिर आप गुरु रूपता विच दस रहे ने कि असी भी उस तो अनजाण है जो कुछ मालिक ने होर रचे है। पर नाल दे नाल ये भी बख्शिश कीती है, कहा कि भाई अवर जोन तेरी पनिहारी, इस धरती में तेरी सिकदारी, इस धरती दे विच 84 लख जून तां जितनी भी जितनी सृष्टि है, सथूल ते सूखम दो प्रकार की सृष्टि, सारयां दे विचों
ਮਹਾਰਾਜ ਕਹਿੰਦੇ ਸਰਦਾਰ ਬਣਾਇਆ ਹੈ ਮਨੁੱਖ ਜੀਵਨ ਅਤੇ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਮਨੁੱਖ ਜੀਵਨ ਨੂੰ ਮਨੁੱਖੀ ਜਾਮੇ ਦੇ ਵਿੱਚ ਹੀ ਉਪਦੇਸ਼ ਸਮਝਾਇਆ ਜਾ ਸਕਦਾ ਸੀ। ਇਸ ਲਈ ਅਕਾਲ ਪੁਰਖ ਜੀ ਨੇ 10 ਗੁਰੂਆਂ ਦਾ ਰੂਪ ਧਾਰ ਕਰਕੇ ਉਪਦੇਸ਼ ਬਖਸ਼ਿਆ ਇਸ ਕਲਯੁੱਗ ਦੇ ਸਮੇਂ ਵਿੱਚ ਅਤੇ ਬਖਸ਼ਿਸ਼ ਕੀਤੀ ਹੈ। ਸ਼ਹਿਨਸ਼ਾਹ ਪਿਤਾ ਸਤਿਗੁਰਾਂ ਦੀ ਰਹਿਮਤ ਦੇ ਨਾਲ ਅਕਾਲ ਪੁਰਖ ਜੀ ਨੇ ਇਸ ਸ੍ਰਿਸ਼ਟੀ ਦੀਆਂ ਦੋ ਮੁੱਖ ਚੀਜ਼ਾਂ ਨੇ ਸੰਸਾਰ ਦੇ ਅੰਦਰ ਜਿਨ੍ਹਾਂ ਨੂੰ ਸਾਡੇ ਤੱਤ ਵੇਤਿਆਂ ਨੇ ਕਿਹਾ ਇੱਕ ਦੇਸ਼ ਹੈ ਅਤੇ ਇੱਕ ਕਾਲ ਹੈ। ਦੇਸ਼ ਹੈ ਧਰਤੀ, ਕਾਲ ਹੈ ਸਮਾਂ। ਅਤੇ ਜਿਹੜਾ ਸਮਾਂ ਹੈ ਇਹ ਸਮੇਂ ਨੂੰ ਮੇਰੇ ਮਾਲਕ ਵਾਹਿਗੁਰੂ ਜੀ ਨੇ ਦੋ ਰੂਪਾਂ ਵਿੱਚ ਮਿਣਿਆ ਹੋਇਆ, ਇੰਝ ਕਹਿ ਸਕਦਾ। ਦਿਨ ਦਾ ਸਮਾਂ ਸੂਰਜ ਨਾਲ ਸੰਬੰਧ ਹੈ, ਦਿਨ ਅਤੇ ਰਾਤ। ਸਮੇਂ ਦੀ ਗਿਣਤੀ ਦਿਨ ਅਤੇ ਰਾਤ ਇਹਦੀ ਵੰਡ ਹੈ। ਦੇਸੀ ਰੂਪ ਵਿੱਚ 8 ਪਹਿਰ ਕਹਿੰਦੇ ਸੀ, ਅੰਗਰੇਜ਼ੀ ਰੂਪ ਵਿੱਚ 24 ਘੰਟੇ ਬਣ ਗਏ ਸਮਾਂ। ਅਤੇ ਵਾਹਿਗੁਰੂ ਜੀ ਨੇ ਜਿਹੜਾ ਸਾਨੂੰ ਜੀਵਨ ਦਾ ਸਮਾਂ ਬਖਸ਼ਿਆ ਹੈ ਇਹਦਾ ਵੀ ਹਿਸਾਬ ਇਹਦੇ ਨਾਲ ਹੀ ਹੈ। ਗੁਰੂ ਸਾਹਿਬ ਨੇ ਦੱਸਿਆ, ਗਣ ਕਾਲੇ ਸਭ ਦਿਵਸ ਸਾਸ। ਮਹਾਰਾਜ ਕਹਿੰਦੇ ਦਿਨ ਅਤੇ ਸਵਾਸ ਇਹ ਗਿਣ ਕੇ ਮਾਲਕ ਨੇ ਸਾਨੂੰ ਸਰੀਰ ਵਿੱਚ ਦਿੱਤੇ ਹੈ ਅਤੇ ਗੁਜ਼ਰਦੇ ਜਾ ਰਹੇ। ਤੋ ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਜਿੱਥੇ ਦਿਨ ਅਤੇ ਰਾਤ, ਹਰ ਪ੍ਰਾਣੀ ਨੂੰ ਰਾਤ ਦਾ ਦਿਨ ਦਾ ਗਿਆਨ ਹੈ, ਇਹ ਸਮਾਂਬੱਧ ਹੈ, ਇਹਨਾਂ ਦੀ ਆਪਣੀ ਚਾਲ ਹੈ, ਪਰਮੇਸ਼ਵਰ ਦੇ ਭੈ ਵਿੱਚ ਨੇ, ਹੁਕਮ ਵਿੱਚ ਨੇ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਸਾਰੇ ਰੱਬ ਦੇ ਡਰ ਵਿੱਚ ਨੇ, ਨਿਯਮ ਨੂੰ ਤੋੜ ਨਹੀਂ ਸਕਦੇ ਜੋ ਰੱਬ ਨੇ ਬਣਾਇਆ। ਇਸ ਲਈ ਦਿਨ ਅਤੇ ਰਾਤ ਬਣਿਆ, ਦਿਨ ਅਤੇ ਰਾਤ ਦੇ ਪਹਿਰਾਂ ਤੋਂ ਫਿਰ ਇਸ ਪ੍ਰਕਾਰ ਇਸ ਮੁਲਕ ਵਿੱਚ ਹਫ਼ਤਾ, ਵੀਕ ਕਹਿ ਲਓ, ਮੁੜ ਕੇ ਮਹੀਨਾ, ਮਹੀਨੇ ਤੋਂ ਸਾਲ। ਸਾਲ ਦੇ ਅੰਦਰ 12 ਮਹੀਨਿਆਂ ਦੀ ਗਿਣਤੀ ਹੈ, ਭਾਵੇਂ ਉਹ ਅੰਗਰੇਜ਼ੀ ਮਹੀਨੇ ਅਤੇ ਭਾਵੇਂ ਨੇ ਦੇਸੀ ਮਹੀਨੇ, ਗਿਣਤੀ 12 ਦੀ ਹੈ। ਕਿਉਂਕਿ ਇਹ ਜਿਹੜੇ ਮਹੀਨੇ 12 ਨੇ, ਇਹ ਜਿਹੜਾ ਸੂਰਜ ਹੈ ਨਾ, ਇਹ ਜਿਹੜਾ ਕੋਹ ਕਰੋੜ ਚੱਲਦਾ, ਇਹਦੇ ਟਿਕਾਣੇ ਨੇ, 12 ਘਰ ਮੰਨੇ ਨੇ ਆਕਾਸ਼ ਮੰਡਲ ਦੇ ਅੰਦਰ। ਅਤੇ ਜਿਸ ਵੇਲੇ ਸੂਰਜ ਚੱਲਦਾ ਹੋਇਆ ਆਪਣਾ ਘਰ ਤਬਦੀਲ ਕਰਦਾ, ਇੱਕ ਘਰ 'ਚੋਂ ਦੂਸਰੇ ਘਰ 'ਚ ਪ੍ਰਵੇਸ਼ ਕਰਦਾ, ਉੱਥੇ ਫਿਰ ਇੱਕ ਮਹੀਨਾ ਰਹਿਣਾ ਇਸਨੇ। ਅਤੇ ਜਿਸ ਵੇਲੇ ਇੱਕ 'ਚੋਂ ਦੂਜੇ 'ਚ ਤਬਦੀਲੀ ਕਰਦਾ ਨਾ, ਜਦੋਂ ਦੂਸਰੇ 'ਚ ਪ੍ਰਵੇਸ਼ ਕਰਦਾ, ਉਸ ਨੂੰ ਕਿਹਾ ਜਾਂਦਾ, ਸੰਸਕ੍ਰਿਤ ਦਾ ਅੱਖਰ ਸੀ ਸੰਕ੍ਰਾਂਤ, ਨਿਰਮਲ ਅਖਾੜੇ ਦੇ ਇਸ ਵੇਲੇ ਦੇ ਸ਼੍ਰੋਮਣੀ ਮਹੰਤ ਬਾਬਾ ਗਿਆਨ ਦੇਵ ਜੀ, ਉਹਨਾਂ ਦੇ ਦਰਸ਼ਨ ਅਕਾਲ ਤਖਤ ਸਾਹਿਬ 'ਤੇ ਹੋਏ ਸਨ ਇੱਕ ਇਕੱਠ ਦੇ ਵਿੱਚ, ਅਤੇ ਉਹਨਾਂ ਨੇ ਬਚਨ ਕੀਤਾ ਸੀ। ਕਿਉਂਕਿ ਸਾਡੀ ਨਿਰਮਲੇ ਸੰਪਰਦਾ ਜਿਹੜੀ ਹੈ, ਵੇਦ ਸ਼ਾਸਤਰ ਸਭ ਵਿੱਦਿਆ ਦੇ ਮਾਹਰ ਨੇ ਪੜ੍ਹੇ ਨੇ, ਸੰਤ ਬਾਬਾ ਸੁੰਦਰ ਸਿੰਘ ਭਿੰਡਰਾਂ ਵਾਲੇ ਮਹਾਂਪੁਰਖ ਨਿਰਮਲਿਆਂ 'ਚ ਰਿਹਾ ਕਰਕੇ ਵਿੱਦਿਆ ਪੜ੍ਹੇ ਹੋਏ ਸਨ। ਨਿਰਮਲੇ ਸਾਧੂ ਕਹਿੰਦੇ ਸਾਡੇ ਸੰਤ ਨੇ ਭਿੰਡਰਾਂ ਵਾਲੇ, ਤੋਂ ਭਾਵ ਅਸੀਂ ਵਿਦਵਾਨ ਨੇ। ਉਹ ਕਹਿੰਦੇ ਪਹਿਲਾ ਸੰਸਕ੍ਰਿਤ ਦਾ ਅੱਖਰ ਹੈ ਸੰਕ੍ਰਾਂਤ, ਅਤੇ ਸੰਕ੍ਰਾਂਤ ਦਾ ਅਰਥ ਹੈ ਸੰਕਰਮਣ ਕਰਨਾ, ਹਮਲਾ ਕਰਨਾ। ਸੂਰਜ ਇੱਕ ਘਰ ਨੂੰ ਛੱਡ ਕੇ ਦੂਸਰੇ ਵਿੱਚ ਜਾ ਕੇ ਪ੍ਰਵੇਸ਼ ਕਰਦਾ ਹੈ। ਉਸ ਅੱਖਰ ਤੋਂ ਸਾਡਾ ਦੇਸੀ ਬੋਲੀ ਵਿੱਚ ਗੁਰੂ ਸਾਹਿਬ ਨੇ ਜਾਂ ਸਾਡੇ ਪੰਥ ਵਿੱਚ ਗੱਲ ਸੰਗਰਾਂਦ ਬਣ ਗਿਆ। ਤੋ ਅੱਜ ਜੋ ਦੇਸੀ ਮਹੀਨਿਆਂ ਦੀ ਵੰਡ ਹੈ ਅਤੇ ਸਾਲ ਦਾ ਅਖੀਰਲਾ ਮਹੀਨਾ ਹੈ, ਆਕਾਸ਼ ਮੰਡਲ ਦੇ ਅੰਦਰ ਸੂਰਜ ਦੀ ਚਾਲ ਦਾ ਅਖੀਰਲਾ ਘਰ ਹੈ, ਉੱਥੋਂ ਫਿਰ ਉਹਨੇ ਪਹਿਲੇ 'ਚ ਜਾਣਾ। ਇਹ ਜਿਤਨੇ ਖਗੋਲ ਦੇ ਖੋਜੀ ਲੋਕ ਨੇ ਸਭ ਮੁਲਕਾਂ ਵਿੱਚ, ਦੁਨੀਆਂ ਦੇ ਅੰਦਰ,
ਉਹਨਾਂ ਸਭਨਾਂ ਨੇ ਇਸ ਗੱਲ ਨੂੰ ਮੰਨ ਲਿਆ। ਸੂਰਜ ਜਿਹੜਾ ਹੈ ਉਸ ਦਾ ਇੱਕ ਸਰਕਲ ਹੈ, ਸਾਲ ਦੇ ਵਿੱਚ ਸਰਕਲ ਪੂਰਾ ਕਰਦਾ। ਦੋ ਇਸ ਦੀਆਂ ਗਤੀਆਂ ਸਾਨੂੰ ਦਸਵੀਂ ਦੀ ਫਿਜ਼ਿਕਸ ਵਿੱਚ ਸਾਨੂੰ ਪੜ੍ਹਾਇਆ ਸੀ, ਸੂਰਜ ਦੀ ਦੈਨਿਕ ਗਤੀ ਅਤੇ ਵਾਰਸ਼ਿਕ ਗਤੀ, ਦੋ ਚਾਲਾਂ ਨੇ। ਦਿਨ ਰਾਤ ਜਿਹਦੇ ਨਾਲ ਬਣਦਾ ਇਹ ਦੈਨਿਕ ਗਤੀ ਹੈ, ਜਿਹਦੇ ਨਾਲ ਸਾਲ ਬਣਦਾ ਹੈ ਉਹ ਵਾਰਸ਼ਿਕ ਗਤੀ। ਤੋਂ ਭਾਵ ਕਹਿਣ ਤੋਂ ਹੈ ਅੱਜ ਸਾਡੇ ਬੋਲੀ ਵਿੱਚ ਫੱਗਣ, ਗੁਰੂ ਪਾਤਸ਼ਾਹ ਜੀ ਨੇ ਇਸ ਦਾ ਨਾਮ ਗੁਰੂ ਨਾਨਕ ਸਾਹਿਬ ਨੇ ਵੀ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਇੱਕੋ ਹੀ ਨਾਮ ਫਲਗੁਣ ਵਰਤਿਆ ਹੈ। ਅੱਜ ਫੱਗਣ ਦਾ ਮਹੀਨਾ ਆਰੰਭ, ਫੱਗਣ ਮਹੀਨੇ ਦੀ ਦੇਸੀ, ਫੱਗਣ ਮਹੀਨੇ ਦੀ ਅੱਜ ਪਹਿਲੀ ਤਰੀਕ ਹੈ। ਇਸ ਨੂੰ ਆਮ ਕਈ ਇਲਾਕਿਆਂ ਵਿੱਚ ਪ੍ਰਵਿਸ਼ਟੇ ਵੀ ਕਹਿੰਦੇ ਨੇ, ਪ੍ਰਵਿਸ਼ਟੇ ਸੂਰਜ ਦੇ ਨਾਲ ਜਿਹੜੇ। ਅੱਜ ਕਿੰਨੇ ਪ੍ਰਵਿਸ਼ਟੇ, ਅੱਜ ਪਹਿਲਾ ਦਿਨ ਹੈ। ਨਾਲ ਦੇ ਨਾਲ ਪੰਥ ਦੇ ਅੰਦਰ ਜਿੱਥੇ ਅੱਜ ਫੱਗਣ ਮਹੀਨੇ ਦੀ ਸੰਗਰਾਂਦ ਦਾ ਦਿਨ ਹੈ, ਉੱਥੇ ਗੁਰੂ ਦੀ ਕਿਰਪਾ ਦੇ ਨਾਲ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ, ਅਤੇ ਜੇ ਮੈਂ ਨਾ ਭੁੱਲਾਂ ਤਾਂ ਸ਼ਾਇਦ ਬਾਬਾ ਗੁਰਬਚਨ ਸਿੰਘ ਖਾਲਸਾ ਜੀ, ਫੱਗਣ ਦੀ ਸੰਗਰਾਂਦ ਦੇ ਦਿਹਾੜੇ ਮਹਾਂਪੁਰਖਾਂ ਦਾ ਜਨਮ ਦਿਹਾੜਾ ਵੀ ਹੈ। ਪੰਥ ਵਿੱਚ ਅੱਜ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਯਾਦ ਕੀਤਾ ਜਨਮ ਦਿਹਾੜੇ 'ਤੇ, ਗੁਰੂ ਬਖਸ਼ਿਸ਼ ਕਰੇ। ਤੋ ਸਤਿਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਸਾਡਾ ਜੀਵਨ ਸ਼ੁਰੂ ਹੋਇਆ ਹੈ ਔਰ ਇਹ ਚੱਲ ਰਿਹਾ ਹੈ ਇਸ ਸਮੇਂ ਦੀ ਚਾਲ ਦੇ ਵਿੱਚ। ਜੀਵਨ ਦੇ ਅੰਦਰ ਜਨਮ ਤੋਂ ਦਿਨਾਂ ਦੀ ਗਿਣਤੀ ਹੈ, ਫਿਰ ਮਹੀਨੇ, ਫਿਰ ਸਾਲ, ਸਾਲਾਂ ਦੀ ਗਿਣਤੀ। ਅੱਜ ਫਲਾਨੇ ਦਾ ਜਨਮ ਕਿਨਵਾਂ ਇੰਨੇ ਸਾਲ ਦਾ ਹੋ ਗਿਆ, ਸਾਡੇ ਜੀਵਨ ਵਿੱਚ ਇਹ ਹੈ। ਅਤੇ ਮੇਰੇ ਗੁਰੂ ਨਾਨਕ ਦੇ ਘਰ ਦੇ ਵਿੱਚ ਇਹਨਾਂ ਨੂੰ ਮੰਨਿਆ ਹੈ। ਜਿਹੜੇ ਲੋਕ ਸਾਨੂੰ ਪੰਥਕ ਰੂਪ ਵਿੱਚ ਗੁੰਮਰਾਹ ਕਰ ਰਹੇ ਨੇ, ਜੀ ਸੰਗਰਾਂਦ ਕਹਿੰਦੇ ਸਿੱਖਾਂ ਦਾ ਦਿਨ ਨਹੀਂ ਹੈ, ਬਹੁਤ ਲਿਖਤਾਂ ਵਿੱਚ ਪ੍ਰਚਾਰ ਵਿੱਚ ਇਹ ਗੱਲ ਆ ਰਹੀ ਹੈ, ਨਹੀਂ ਜੀ ਰੋਜ਼ ਹੀ ਮਹਾਰਾਜ ਦਾ ਦਰਸ਼ਨ ਕਰਨਾ ਚਾਹੀਦਾ ਹੈ। ਸੰਗਰਾਂਦ ਵਾਲੇ ਦਿਨ ਲੋਕ ਇਕੱਠੇ ਹੋ ਜਾਂਦੇ ਹੈ, ਜਿਸ ਵੇਲੇ ਫਲ ਗੁਣ ਆਨੰਦ ਉਪਾਰਜਣਾ ਕੀਤਾ ਅਤੇ ਨਾਮ ਸੁਣ ਕਰਕੇ ਲੋਕ ਤੁਰ ਜਾਂਦੇ ਆ ਜੀ, ਇਹੋ ਜਿਹੀਆਂ ਦਲੀਲਾਂ ਦੇ ਕਰਕੇ ਗੁੰਮਰਾਹ ਕਰਦਾ। ਜੇ ਗੁਰਸਿੱਖ ਪੰਥ ਦੇ ਅੰਦਰ ਇਹ ਚੇਤ ਵਿਸਾਖ 12 ਮਹੀਨਿਆਂ ਦੀ ਗੱਲ ਗੁਰੂ ਨੇ ਨਾ ਮੰਨੀ ਹੁੰਦੀ ਤਾਂ ਗੁਰੂ ਨਾਨਕ ਨੇ ਤੁਖਾਰੀ ਰਾਗ ਵਿੱਚ 12 ਮਾਣੇ ਸੀ ਉਚਾਰਨਾ। ਜੇ ਗੁਰੂ ਨਾਨਕ ਨੇ ਮੰਨਿਆ ਉਹਨਾਂ ਸਾਨੂੰ ਉਪਦੇਸ਼ ਦਿੱਤਾ ਰਾਗ ਤੁਖਾਰੀ ਵਿੱਚ 12 ਮਹੀਨਿਆਂ ਦਾ ਨਾਮ ਲੈ ਕੇ। ਫਿਰ ਤੁਹਾਨੂੰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਦੀ ਬੇਨਤੀ ਤੋਂ ਦੁਬਾਰਾ ਰਾਗ ਮਾਝ ਦੇ ਵਿੱਚ ਫਿਰ 12 ਮਾਹਾਂ ਉਚਾਰਨ ਕੀਤਾ ਹੈ। ਔਰ ਗੁਰੂ ਦਾ ਸਾਨੂੰ ਇਹ 12 ਵਚਨ ਹੈ, ਜਦੋਂ ਬੇਨਤੀ ਕੀਤੀ ਗਰੀਬ ਨੂੰ, ਅੱਜ ਖਾਲਸਾ ਪੰਥ ਤੁਸੀਂ ਸੁਤੰਤਰ ਸਾਜਿਆ, ਗੁਰੂ ਕਿਰਪਾ ਕਰੇ ਇਹ ਖਾਲਸਾ ਪੰਥ ਸੁਤੰਤਰ ਆਜ਼ਾਦ ਰਹੇ। ਪਰ ਇਸ ਵੇਲੇ ਭਾਰਤ ਭੂਮੀ ਦੇ ਉੱਤੇ ਜਿੱਥੇ ਗੁਰੂ ਸਾਹਿਬ ਨੇ ਖਾਲਸਾ ਪੈਦਾ ਕੀਤਾ ਉੱਥੇ ਹੁਣ ਡਰ ਲੱਗ ਰਿਹਾ, ਇਹ ਕੋਈ ਯਤਨ ਹੋ ਰਿਹਾ ਵੀ ਜਿੱਥੇ ਜਿਸ ਬਘਿਆੜ ਨੇ ਇਸ ਪ੍ਰਕਾਰ ਜੈਨ ਧਰਮ, ਬੁੱਧ ਧਰਮ, ਜਿੰਨੇ ਭਾਰਤ ਭੂਮੀ ਵਿੱਚ ਵੱਡੇ ਵੱਡੇ ਧਰਮ ਸੀ ਸਮੇਂ ਅਨੁਸਾਰ ਸਾਰੇ ਨਿਗਲ ਲਏ ਨੇ, ਹੁਣ ਉਹ ਵੀ ਇਸ ਪ੍ਰਕਾਰ ਕੋਸ਼ਿਸ਼ ਹੋ ਰਹੀ ਹੈ ਵੀ ਇਹ ਖਾਲਸਾ ਪੰਥ ਨੂੰ ਵੀ ਨਿਗਲੀ ਜਾਇਆ ਜਾਏ। ਅਫਸੋਸ ਹੈ, ਅੱਜ ਡਰ ਲੱਗਦਾ ਸਿਰਫ ਗੁਰੂ 'ਤੇ ਓਟ ਹੈ। ਹਰ ਸਿੱਖ ਹਿਰਦਾ ਇਸ ਗੱਲ 'ਚ ਤੜਫ ਰਿਹਾ ਹੈ ਕੀ ਹੋ ਰਿਹਾ। ਜਿਹੜਾ ਸਾਡੇ ਵੱਡਿਆਂ ਨੇ ਖੂਨ ਡੋਲ ਕਰਕੇ ਧਰਮ ਦੀ ਪਰਪੱਕਤਾ ਲਈ, ਧਾਰਮਿਕ ਗੁਰੂ ਘਰਾਂ ਦੇ, ਗੁਰੂ ਅਸਥਾਨਾਂ, ਇਤਿਹਾਸਕ ਅਸਥਾਨਾਂ ਦੇ ਪ੍ਰਬੰਧ ਵਾਸਤੇ ਜੋ ਇੱਕ ਕਮੇਟੀ ਤਿਆਰ ਕੀਤੀ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿ ਸਾਡੇ ਧਰਮ ਅਸਥਾਨਾਂ ਦੀ ਸੰਭਾਲ ਕਰਕੇ ਧਰਮ ਦਾ ਪ੍ਰਚਾਰ ਕਰਨ, ਧਰਮ ਨੂੰ ਸੰਭਾਲਣਾ। ਅਜੋ ਕੈਲੰਡਰ ਛਾਪ ਰਹੇ ਨੇ, ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੇ ਕੇਸ ਕੱਟ ਕੇ ਟੋਪੀਆਂ ਰੱਖ ਕੇ ਉਹਨਾਂ ਦੇ ਕੈਲੰਡਰ ਵੰਡੇ ਜਾ ਰਹੇ ਨੇ, ਧਰਮ ਦਾ ਪ੍ਰਚਾਰ ਹੋ ਰਿਹਾ ਹੈ।
ਅਤੇ ਜੇ ਸਤਿਗੁਰੂ ਸਾਹਿਬਾਨ ਦਾ ਹਿੰਦੀ ਦੇ ਵਿੱਚ ਉਧਰੋਂ 1999 ਵਿੱਚ 300 ਸਾਲਾਂ ਮਨਾਇਆ ਜਾ ਰਿਹਾ ਖਾਲਸਾ ਜੀ ਦਾ ਸਾਜਣਾ ਦਿਵਸ, ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਸ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਦਸਾਂ ਗੁਰੂਆਂ ਦਾ ਹਿੰਦੀ ਦੇ ਵਿੱਚ ਜੀਵਨ ਛਾਪਿਆ ਜਾ ਰਿਹਾ। ਜਦ ਇਤਨੀ ਘਟਿਆ ਜਿਹੜੀ ਹੈ ਇਸ ਪ੍ਰਕਾਰ ਸ਼ਬਦਾਵਲੀ ਵਰਤੀ ਹੈ ਕਿ ਜਿਸ ਨੂੰ ਸਿੱਖ ਸੁਣ ਨਹੀਂ ਸਕਦਾ ਉਹ ਸ਼੍ਰੋਮਣੀ ਕਮੇਟੀ ਵੰਡ ਰਹੀ ਹੈ ਪ੍ਰਚਾਰ। ਅਤੇ ਜੇ ਕਿਸੇ ਸਿੱਖ ਨੇ ਗੁਰਦੁਆਰਾ ਜੁਡੀਸ਼ੀਅਲ ਦੇ ਵਿੱਚ ਕੇਸ ਕੀਤਾ 2006 ਵਿੱਚ, ਅਤੇ ਉਸ ਨੂੰ 2013 7 ਸਾਲ ਉਸ ਨੂੰ ਖੁਆਰ ਕਰਕੇ ਵੀ ਸ਼ਾਇਦ ਪਿਛਾਂ ਹਟ ਜੂਗਾ, ਅਤੇ 7 ਸਾਲਾਂ ਬਾਅਦ ਕਹਿੰਦੇ ਤੂੰ ਲੇਟ ਆਇਆ ਤੇਰਾ ਕੇਸ ਖਾਰਜ ਹੈ। ਸਿੱਖ ਨੇ ਕਿਹਾ ਵੀ ਆਹ ਗਲਤ ਤੁਸੀਂ ਪ੍ਰਚਾਰ ਹੋ ਰਿਹਾ, ਇਹ 'ਤੇ ਪਾਬੰਦੀ ਲੱਗਣੀ ਚਾਹੀਦੀ। ਅਤੇ ਉਹ ਇਹ ਕਹਿ ਰਹੇ ਨੇ ਵੀ ਤੂੰ ਲੇਟ ਆਇਆ ਇਹ 'ਤੇ ਪਾਬੰਦੀ ਲੱਗ ਹੀ ਨਹੀਂ ਸਕਦੀ। ਅਤੇ ਗੁਰੂ ਕਿਰਪਾ ਕਰੇ ਬਾਲੀ ਤਾਂ ਮੇਰਾ ਕਲਗੀਆਂ ਵਾਲਾ ਅਤੇ ਗੁਰੂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਨੇ ਕਿਰਪਾ ਕਰਨ। ਅਤੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਨਿਰਾਲੀ ਸਿੱਖ ਕੌਮ ਸਾਡਾ, ਬਾਬਾ ਬੁੱਢਾ ਸਾਹਿਬ ਨੇ ਕਿਹਾ ਸਤਿਗੁਰੂ ਪਾਤਸ਼ਾਹ ਜੀ ਮਹੀਨੇ ਦਾ ਨਾਮ ਸੁਣਨਾ, ਮਹੀਨੇ ਦੀ ਕਥਾ ਸੁਣਨੀ, ਮਹਾਤਮ ਸੁਣਨਾ, ਇਹਨਾਂ ਪੰਡਿਤਾਂ ਤੋਂ ਖਹਿੜਾ ਛਡਾਓ ਮਹਾਰਾਜ, ਅਤੇ ਤੁਸੀਂ ਆਪ ਹੀ ਕਿਰਪਾ ਕਰੋ ਅਤੇ ਸਾਨੂੰ ਉਪਦੇਸ਼ ਬਖਸ਼ੋ, ਅਸੀਂ ਮਹੀਨੇ ਦਾ ਨਾਮ ਸੁਣ ਲਿਆ ਕਰੀਏ, ਤੁਹਾਡਾ ਤੁਹਾਡੇ ਮੁੱਖ ਤੋਂ ਹੀ ਸੁਣ ਲਿਆ ਕਰਨਗੇ, ਆਪਣੇ ਮੁੱਖ ਤੋਂ ਮਹਾਰਾਜ ਮਹੀਨਿਆਂ ਦਾ ਨਾਮ ਉਚਾਰ ਦਿਓ। ਤਾਂ ਮੇਰੇ ਧੰਨ ਗੁਰੂ ਅਰਜਨ ਦੇਵ ਸਾਹਿਬ ਨੇ ਬਖਸ਼ਿਸ਼ ਕੀਤੀ, ਰਹਿਮਤ ਕੀਤੀ, 12 ਮਹਾਂ ਉਚਾਰਨ ਕੀਤਾ ਹੈ ਰਾਗ ਮਾਝ ਦੇ ਅੰਦਰ। 14 ਪੌੜੀਆਂ ਦੀ ਇਹ ਬਾਣੀ ਹੈ। ਇਹ ਪਹਿਲੀ ਪੌੜੀ ਜਿਹੜੀ ਹੈ ਉਹ ਮੰਗਲਾਚਾਰ ਦੇ ਰੂਪ ਵਿੱਚ ਹੈ, ਅਤੇ ਅਖੀਰਲੀ ਪੌੜੀ ਜਿਹੜੀ ਹੁਣ ਮਹੀਨੇ ਦੇ ਨਾਲ ਪੜ੍ਹੀ ਹੈ ਇਹਦੇ ਵਿੱਚ 12 ਮਾਹਾਂ ਦੀ ਬਾਣੀ ਦਾ ਮਹੱਤਵ ਦੱਸਿਆ ਮਹਾਰਾਜ ਨੇ, ਕਿਰਪਾ ਕੀਤੀ ਹੈ। ਤੋ ਮੇਰੇ ਸ਼ਹਿਨਸ਼ਾਹ ਪਿਤਾ ਸਤਿਗੁਰੂ ਗਰੀਬ ਨਵਾਜ ਦਾਤਾਰ ਅੰਤਰਜਾਮੀ ਜੀ ਬਖਸ਼ਿਸ਼ ਕੀਤੀ ਹੈ। ਆਓ, ਇਹ ਸਾਲ ਦਾ 12ਵਾਂ ਮਹੀਨਾ ਹੈ ਅਤੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਮਹੀਨੇ ਦਾ ਨਾਮ। ਇਹਨਾਂ ਮਹੀਨਿਆਂ ਦੇ ਵਿੱਚ ਜੋ ਭਾਰਤ ਭੂਮੀ ਦੇ ਉੱਤੇ ਵਾਤਾਵਰਣ ਹੈ ਜਿਸ ਮਹੀਨੇ ਦਾ, ਉਸ ਵਾਤਾਵਰਣ ਦਾ ਨਕਸ਼ਾ ਬੰਨ ਕੇ ਅਤੇ ਸਾਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਲਈ ਸ਼ੁਭ ਉਪਦੇਸ਼ ਦਾ ਮੇਰੇ ਸਤਿਗੁਰਾਂ ਨੇ ਗਿਆਨ ਬਖਸ਼ਿਸ਼ ਕੀਤਾ। ਆਓ, ਪਿਆਰ ਪੂਰਵਕ ਸ਼ਹਿਨਸ਼ਾਹ ਪਿਤਾ ਦਿਆਲੂ ਕਿਰਪਾਲੂ ਸਾਹਿਬ ਗੁਰੂ ਅਰਜਨ ਦੇਵ ਸਾਹਿਬ ਜੀ ਸ਼ਹੀਦਾਂ ਦੇ ਸਰਤਾਜ, ਇਸ ਬਾਣੀ ਨੂੰ ਅਖੰਡ ਨਰੋੜ ਰੱਖਣ ਵਾਸਤੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ। ਕਈ ਤਰ੍ਹਾਂ ਦੇ ਯਤਨ ਕੀਤੇ ਸੀ ਉਸ ਵੇਲੇ ਹਕੂਮਤ ਨੇ, ਤੁਸੀਂ ਗ੍ਰੰਥ ਰਚਿਆ ਹੈ ਇਹਦੇ ਵਿੱਚ ਇਸਲਾਮ ਦੀ ਸਿਫਤ ਲਿਖੋ, ਮੇਰਾ ਨਾਂ ਲਿਖੋ, ਮੇਰੇ ਸਮੇਂ 'ਤੇ ਰਚਿਆ ਗਿਆ। ਮਹਾਰਾਜ ਕਹਿੰਦੇ ਇਹ ਰੱਬ ਦਾ ਅਕਾਲ ਪੁਰਖ ਪਰਮੇ ਇਹ ਖੁਦਾ ਦਾ ਰੂਪ ਹੈ, ਬੰਦਿਆਂ ਦੇ ਨਾਂ ਨਹੀਂ ਆਉਂਦੇ ਇੱਥੇ, ਤਾਂ ਉਹੀ ਹੋਣਗੇ ਉਹਨਾਂ ਦੇ ਨਾਮ ਨੇ ਜਿਹੜੇ ਖੁਦਾ 'ਚ ਅਭੇਦ ਹੋ ਕੇ ਅਤੇ ਖੁਦਾ ਦਾ ਉਪਦੇਸ਼ ਦਿੰਦੇ ਦੁਨੀਆ ਨੂੰ, ਉਹਦਾ ਨਾਮ ਆਉਂਦਾ ਹੈ। ਅਤੇ ਮੇਰੇ ਸਤਿਗੁਰ ਨੇ ਬਖਸ਼ਿਸ਼ਾਂ ਕੀਤੀਆਂ ਨੇ। ਆਓ, ਪਿਆਰ ਪੂਰਵਕ ਧੰਨ ਸਤਿਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਸਾਡੇ 'ਤੇ ਮਹਾਨ ਬਖਸ਼ਿਸ਼ ਕੀਤੀ ਹੈ। ਪਾਤਰ ਬਣੀਏ, ਗੁਰੂ ਚਰਨਾਂ 'ਚ ਮਨ ਜੋੜੀਏ, ਮੁੱਖ ਤੋਂ ਉਚਾਰਨ ਕਰੀਏ ਸਤਨਾਮ ਸ੍ਰੀ ਵਾਹਿਗੁਰੂ ਜੀ। ਫਲ ਗੁਣ ਆਨੰਦ ਉਪਾਰ ਜਨਾ। ਹਜ਼ੂਰ ਪਾਤਸ਼ਾਹ ਜੀ ਕਹਿੰਦੇ ਫਲ ਗੁਣ, ਫੱਗਣ ਦਾ ਮਹੀਨਾ, ਉਹਨਾਂ ਨੇ ਉਸਿਆਰੀ ਕਿ ਫੱਗਣ ਦੇ ਮਹੀਨੇ ਵਿੱਚ, ਇਉਂ ਅਰਥ ਲਿਆ ਹੈ ਮਹਾਂਪੁਰਖਾਂ ਨੇ। ਸੋ ਇਸ ਪ੍ਰਕਾਰ ਵਿਚਾਰ ਦਿੱਤਾ ਹੈ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਇਸ ਬਾਣੀ ਨੂੰ ਸ਼ੁਰੂ ਕੀਤਾ ਸੀ, ਮੰਗਲਾਚਰਨ ਦੀ ਪੌਣੀ ਵਿੱਚ ਸ਼ੁਰੂਆਤ ਕੀਤੀ ਸੀ ਕਿ ਕਿਰਤ ਕਰਮ ਕੇ ਵਿਛੁੜੇ ਕਰ ਕਿਰਪਾ ਮਿਲੋਰਾ। ਇਸ ਬਾਣੀ ਦਾ ਸਿਧਾਂਤ ਹੈ ਕਿ ਮਹਾਰਾਜ ਠੀਕ ਹੈ, ਤੁਸੀਂ ਸਾਨੂੰ ਸਾਜ ਦਿੱਤਾ, ਆਪਣੇ ਰੂਪ ਤੋਂ ਸਾਨੂੰ ਰੂਪ ਦਿੱਤਾ, ਚਲੋ ਸਾਡੇ ਕਰਮ ਸ਼ੁਰੂ ਕਰਤੇ। ਹੁਣ ਇਹ ਮੰਨ ਲਿਆ ਹੈ ਜਿਹਾ ਬੀਜਾ ਸੋਲਣਾ ਕਰਮਾਂ ਸੰਧੜਾ ਖੇਤ ਵਾਂ ਤੇਰਾ ਵਿਧਾਨ ਬਣਿਆ ਹੋਇਆ, ਹੁਣ ਕਿਰਤ ਕਰਮ ਕੇ ਅਸੀਂ ਮੰਨ ਲੈਂਦੇ ਹਾਂ ਕਿ ਕਿਰਤ ਕਰਮ ਕੇ ਵਿਛੜੇ, ਅਸੀਂ ਕਿਰਤ ਜਿਹੜੇ ਕਿਰਤ ਕਰਮ ਜਿਹੜੇ ਕੰਮ ਅਸੀਂ ਕੀਤੇ ਉਹਦਾ ਕਰਕੇ ਵਾਹਿਗੁਰੂ ਤੇਰੇ ਤੋਂ ਅਸੀਂ ਦੂਰ ਹੋ ਗਏ ਵਿਛੜੇ, ਕਰ ਕਿਰਪਾ ਮਿਲੋ ਰਾਮ, ਤੇਰੇ ਚਰਨਾਂ 'ਚ ਅਰਦਾਸ ਹੈ ਹੁਣ ਸਾਡੇ 'ਤੇ ਕਿਰਪਾ ਕਰ, ਆਪਣੇ ਤੋਂ ਸਾਨੂੰ ਤੂੰ ਮਹਾਰਾਜ ਪੈਦਾ ਹੁਣ ਆਪਣੇ ਵਿੱਚ ਮਿਲਾ ਲੈ। ਜਦੋਂ ਤੱਕ ਇਹ ਆਤਮਾ ਇਹ ਰੂਹ ਜਿਹੜੀ ਹੈ, ਜਦੋਂ ਤੱਕ ਇਹ ਜਿਹੜੀ ਇਸ ਪ੍ਰਕਾਰ ਸੋ ਪਰਤਕ ਚੇਤਨ ਹੈ, ਇਹਨੂੰ ਪਰਤਕ ਚੇਤਨ ਕਿਹਾ, ਜੋ ਸਾਡੀ ਜੀਵ ਆਤਮਾ ਹੈ, ਉਹ ਜੋ ਮਾਲਕ ਹੈ ਉਹ ਹੈ ਅਦਵੈਤਾਨੰਦ। ਇਹ ਪਰਤਕ ਚੇਤਨ ਜਦੋਂ ਤੱਕ ਅਦਵੈਤਾਨੰਦ ਵਿੱਚ ਲੀਨ ਨਹੀਂ ਹੁੰਦਾ ਉਦੋਂ ਤੱਕ ਜਨਮ ਮਰਨ ਨਹੀਂ ਮੁੱਕਣਾ, ਉਦੋਂ ਤੱਕ ਸਾਡਾ ਆਵਾਗਮਨ
ਇਹ ਦੁੱਖ ਸੁੱਖ ਇਹ ਸਾਡਾ ਮੁੱਕਣਾ ਨਹੀਂ ਹੈ। ਇਸ ਵਾਸਤੇ ਮੇਰੇ ਸਤਿਗੁਰ ਇੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਮਾਲਕ ਦੇ ਚਰਨਾਂ 'ਚ ਅਰਦਾਸ ਹੈ ਕਿ ਸਾਨੂੰ ਆਪਣੇ ਚਰਨਾਂ 'ਚ ਮਿਲੋ। ਫਿਰ ਹਜ਼ੂਰ ਪਾਤਸ਼ਾਹ ਜੀ ਨੇ ਗੱਲ ਸ਼ੁਰੂ ਕੀਤੀ ਸੀ ਵੀ ਹੁਣ ਮਿਲਾਪ ਕਰਾਉਣਾ ਹੈ ਗੁਰੂ ਨੇ। ਫਿਰ ਹਜ਼ੂਰ ਨੇ ਗੱਲ ਕੀਤੀ ਚੇਤ ਦੀ। ਮਹਾਰਾਜ ਕਹਿੰਦੇ ਭਾਈ ਅਸੀਂ ਤਾਂ ਤੁਹਾਨੂੰ ਤੁਹਾਡੇ ਲਈ ਅਰਦਾਸ ਅਤੇ ਤੁਸੀਂ ਇੰਝ ਕਰੋ ਚੇਤ ਗੋਬਿੰਦ ਅਰਾਧੀ ਹੈ। ਚੇਤ ਦੇ ਮਹੀਨੇ ਵਿੱਚ ਚੇਤੇ ਕਰੋ ਉਸ ਗੋਬਿੰਦ ਨੂੰ ਜਿਸ ਨੇ ਪੈਦਾ ਕਰਕੇ ਸਾਡੇ ਸਾਰੇ ਪ੍ਰਬੰਧ ਜਿਹੜੇ ਨੇ ਸਾਡੇ ਪਾਲਣ ਦੇ ਵੀ ਕੀਤੇ ਹੋਏ ਨੇ। ਚੇਤ ਗੋਬਿੰਦ ਅਰਾਧੀ ਹੈ, ਹੋਵੇ ਆਨੰਦ ਘਣਾ, ਅਰਾਧਨਾ ਕਰੋ ਘਣਾ ਆਨੰਦ, ਵਾਹਿਗੁਰੂ ਦਾ ਮਿਲਾਪ ਇਹ ਪ੍ਰਾਪਤ ਹੋ ਗਿਆ। ਤਾਂ ਫਿਰ ਮੇਰੇ ਸਤਿਗੁਰੂ ਜੀ ਨੇ ਵਚਨ ਕੀਤਾ ਜੇ ਵਿਸਾਖ ਦੀ ਗੱਲ ਅਤੇ ਵਿਸਾਖ ਧੀਰ ਨੂੰ ਕਿਉਂ ਵਾਂਢੀ ਆ ਜਿਹਨਾਂ ਪ੍ਰੇਮ ਵਿੱਚੋਂ। ਭਾਈ ਚੇਤੇ ਕਰਨ ਵਾਸਤੇ ਪ੍ਰੇਮ ਚਾਹੀਦਾ ਹੈ ਅਤੇ ਜਿਹਨਾਂ ਦੇ ਮਨ 'ਚ ਪ੍ਰੇਮ ਹੀ ਹੈ ਨਹੀਂ, ਵਿਛੋੜਾ ਹੈ, ਪ੍ਰੇਮ ਕਰਕੇ ਮੇਲ ਕਿੱਦਾਂ ਹੋਊਗਾ ਵਿਸਾਖ। ਇਉਂ ਸਤਿਗੁਰੂ ਨੇ ਮਹੀਨੇ ਮਹੀਨੇ ਤੋਂ ਤਰਤੀਬ ਦਿੰਦਿਆਂ ਦਿੰਦਿਆਂ ਗੱਲ ਆ ਗਈ ਜਦੋਂ ਮਾਘ 'ਤੇ, ਅਤੇ ਮਾਘ ਦੇ ਵਿੱਚ ਬੜੀ ਪਵਿੱਤਰਤਾ ਮੰਨੀ ਹੈ, ਹਿੰਦੂ ਧਰਮ ਦਾ ਬਹੁਤ ਪ੍ਰਚਾਰ ਦੁਨੀਆਂ 'ਚ ਹੋਇਆ, ਪਵਿੱਤਰਤਾ ਹੈ, ਵੱਡਾ ਫਲ ਹੈ, ਜਾ ਕਰਕੇ ਤ੍ਰਿਵੇਣੀ ਦੇ ਸੰਗਮ 'ਤੇ ਇਸ਼ਨਾਨ ਕਰੋ। ਅਤੇ ਗੁਰੂ ਪਾਤਸ਼ਾਹ ਜੀ ਨੇ ਕਿਹਾ ਭਾਈ ਖਾਲਸਾ ਜੀ ਤੁਹਾਨੂੰ ਇਉਂ ਭੱਜਣ ਦੀ ਲੋੜ ਨਹੀਂ, ਮਾਘ ਹੈ ਮੱਜਣ ਸੰਗ ਸਾਧੂਆਂ, ਤੁਹਾਡਾ ਇਸ਼ਨਾਨ ਹੈ ਸਾਧੂਆਂ ਦੀ ਸੰਗਤ ਕਰਨੀ, ਗੁਰੂ ਦੀ ਸੰਗਤ ਕਰਨੀ। ਅਤੇ ਮੇਰੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ, ਸਾਧ ਦੇ ਲੱਛਣ ਬਾਣੀ ਵਿੱਚ ਵਾਰ ਵਾਰ ਪ੍ਰਗਟਾਏ, ਸੁਖਮਨੀ ਸਾਹਿਬ ਵਿੱਚ ਪੂਰੀ ਅਸ਼ਟਪਦੀ ਸਾਧੂ ਦੀ ਹੈ, ਕਿਉਂਕਿ ਗੁਰੂ ਸਾਹਿਬ ਨੂੰ ਪਤਾ ਹੈ ਕਿ ਭੇਖੀ ਸਾਧੂ ਵੀ ਦੁਨੀਆਂ 'ਚ ਬੜੇ ਵਿਚਰਦੇ ਹੈ, ਅਸਲੀ ਸਾਧੂ ਹੋ ਗਏ ਸਾਧ, ਸਾਧ ਨਾਮ ਨਿਰਮਲ ਜਾ ਕੇ ਜਿਹਨਾਂ ਦੇ ਕਰਮ ਉੱਜਲ ਹੋ ਗਏ ਨੇ, ਸਾਧ ਜਿਹਨਾਂ ਜੀਵਨ ਨੂੰ ਸਾਧ ਲਿਆ ਹੈ, ਜਿਹਨਾਂ ਨੇ ਜੀਵਨ ਦੀ ਸਾਧਨਾ ਕਰ ਕਰਕੇ ਨਾਮ ਜਪ ਕਰਕੇ ਸ਼ੁੱਧ ਕਰ ਲਿਆ ਹਿਰਦਾ, ਸਾਧ ਸਾਸ ਗ੍ਰਾਸਨਾ ਵਿਸਰਾ ਐਸੇ ਸਾਧ, ਮਾਘ ਮੱਜਣ ਸੰਗ ਸਾਧੂ ਧੂੜੀ ਕਰ ਇਸ਼ਨਾਨ, ਸਾਧੂਆਂ ਦੇ ਸੰਗ ਵਿੱਚ ਇਹ ਗੁਰਸਿੱਖਾਂ ਤੇਰਾ ਪੁਰਬ ਦਾ ਇਸ਼ਨਾਨ ਹੋਣਾ ਹੈ। ਉੱਥੇ ਸਰੀਰ ਦੇ ਤਨ ਦੇ ਇਸ਼ਨਾਨ ਦੁਨੀਆਂ ਕਰਦੀ ਹੈ, ਪਰ ਮਹਾਰੇ ਕਹਿੰਦੇ ਤਨ ਦੇ ਇਸ਼ਨਾਨ ਨਾਲ ਗੱਲ ਨਹੀਂ ਬਣਨੀ, ਗੱਲ ਬਣਨੀ ਮਨ ਦੇ ਇਸ਼ਨਾਨ ਦੇ ਨਾਲ। ਇਸ ਵਾਸਤੇ ਮਨ ਨੂੰ ਸ਼ੁੱਧ ਕਰਨਾ ਹੈ, ਮਨ ਦੀ ਸ਼ੁੱਧੀ ਹੋਣੀ ਹੈ ਸੰਗ ਸਾਧੂਆਂ, ਸਾਧ ਰੂਪ ਆਪਣਾ ਤਨ ਧਾਰਿਆ, ਗੁਰੂ ਸਾਧ ਦਾ ਰੂਪ ਨੇ, ਗੁਰੂ ਦਾ ਸੰਗ, ਅਤੇ ਜਿਹੜੇ ਗੁਰੂ ਨੇ ਸ਼ੁੱਧ ਕਰ ਲਏ ਆਪਣੇ ਵਿੱਚ ਅਭੇਦ ਕੀਤੇ ਉਹ ਸਾਧ ਬ੍ਰਹਮ ਗਿਆਨੀ। ਤਾਂ ਮੇਰੇ ਹਜ਼ੂਰ ਪਾਤਸ਼ਾਹ ਜੀ ਨੇ ਕਿਹਾ ਭਾਈ ਤੁਹਾਡਾ ਮੱਜਣ ਤੁਹਾਡਾ ਪੁਰਬ ਜਿਹੜਾ ਹੈ ਉਹ ਸਾਧ ਸੰਗ ਹੈ। ਹੁਣ ਮੇਰੇ ਸਤਿਗੁਰੂ ਪਾਤਸ਼ਾਹ ਗੱਲ ਲਿਆਂਦੀ ਫੱਗਣ 'ਤੇ, ਹੁਣ ਸਿਧਾਂਤ ਬਾਣੀ ਦਾ, ਅਤੇ ਹਜ਼ੂਰ ਪਾਤਸ਼ਾਹ ਕਹਿੰਦੇ ਨੇ ਭਾਈ ਫਲਗੁਣ ਆਨੰਦ ਉਪਾਰ ਜਨਾ, ਫਲਗੁਣ ਦੇ ਮਹਾਂਪੁਰਖਾਂ ਅਰਥ ਕੀਤੇ ਨੇ, ਕਹਿੰਦੇ ਨੇ ਭਾਈ ਜਿਹਨਾਂ ਨੇ ਉੱਪਰ ਕਥਨ ਅਨੁਸਾਰ ਗੁਣ ਧਾਰਨ ਕੀਤੇ ਨੇ, ਸ਼ੁਭ ਗੁਣ ਜਿਹਨਾਂ ਨੂੰ ਕਿਹਾ ਸੀ ਗੁਰੂ ਨਾਨਕ ਸਾਹਿਬ ਨੇ, ਬਿਣ ਗੁਣ ਕੀਤੇ ਭਗਤ ਨਾ ਹੋਏ, ਗੁਣਾਂ ਦੀ ਧਾਰਨਾ ਜਿਹਨਾਂ ਨੇ ਕੀਤੀ ਹੈ ਉਹਨੂੰ ਫਲ ਮਿਲਦਾ ਹੈ, ਫਲ ਗੁਣ, ਉਹ ਗੁਣ ਸਤ ਸੰਤੋਖ ਦਇਆ ਧਰਮ ਵਿਚਾਰ ਧੀਰਜ ਖਿਮਾ ਸ਼ਾਂਤੀ, ਜੇ ਜਿਤਨੇ ਸ਼ੁਭ ਗੁਣ ਨੇ ਦੈਵੀ ਸੰਪਦਾ ਇਹਨਾਂ ਨੂੰ ਕਹਿੰਦਾ, ਜਿਹਨਾਂ ਨੇ ਇਉਂ ਧਾਰਨ ਕੀਤੇ ਨੇ ਔਰ ਆਸਰੀ ਸੰਪਦਾ ਦਾ ਤਿਆਗ ਕਰ ਲਿਆ ਹੈ, ਗੁਰੂ ਪਾਤਸ਼ਾਹ ਦੀ ਓਟ ਲੈ ਕੇ ਸਿਮਰਨ ਕਰਕੇ ਮਨ ਦੀ ਸ਼ੁੱਧੀ ਕੀਤੀ, ਉਹਨਾਂ ਗੁਣਾਂ ਨੂੰ ਫਲ ਲੱਗਾ ਹੈ, ਫਲ ਗੁਣ, ਹੁਣ ਉਹ ਗੁਣਾਂ ਨੂੰ ਜਿਹਨਾਂ ਧਾਰਿਆ ਫਲ ਕੀ ਹੈ, ਫਲ ਹੈ ਪਰਮੇਸ਼ਵਰ ਦਾ ਗਿਆਨ, ਉਹਨਾਂ ਨੂੰ ਵਾਹਿਗੁਰੂ ਪਰਮੇਸ਼ਵਰ ਦਾ ਬ੍ਰਹਮ ਗਿਆਨ ਪ੍ਰਾਪਤ ਹੋਇਆ ਹੈ, ਫਲ ਗੁਣ। ਅਤੇ ਜਿਹਨਾਂ ਨੇ ਇਸ ਤਰੀਕੇ ਦੇ ਨਾਲ ਸੋ ਗੁਣ ਧਾਰਨ ਕੀਤੇ ਨੇ, ਗੁਰੂ ਉਪਦੇਸ਼ ਲੈ ਕੇ ਸਾਧ ਸੰਗਤ ਵਿੱਚ ਗੁਰੂ ਉਪਦੇਸ਼ ਨੂੰ ਸੁਣ ਕੇ ਗੁਣ ਧਾਰੇ, ਫਲ ਲੱਗਾ ਹੈ ਉਹਨਾਂ ਨੂੰ ਬ੍ਰਹਮ ਗਿਆਨ ਦੀ, ਬ੍ਰਹਮ ਦੀ ਪ੍ਰਾਪਤੀ, ਪਰਮੇਸ਼ਵਰ ਦਾ ਮਿਲਾਪ। ਅਤੇ ਹੁਣ ਕਹਿੰਦੇ ਆਨੰਦ ਉਪਾਰਜਨਾ, ਉਪਾਰਜਨਾ ਆਨੰਦ ਪੈਦਾ ਹੋ ਗਿਆ, ਹੁਣ ਆਨੰਦ ਹੋਇਆ ਜਦੋਂ ਵਾਹਿਗੁਰੂ ਨਾਲ ਮੇਲ, ਕਿਉਂਕਿ ਜਦੋਂ ਤੱਕ ਵਿਛੋੜਾ ਸੀ ਆਨੰਦ ਨਹੀਂ, ਉਦੋਂ ਤੱਕ ਆਵਾਗਮਨ ਦਾ ਦੁੱਖ ਸੀ, ਜਨਮ ਮਰਨ ਬੰਧਨ ਸਨ ਛੇ ਉਰਮੀਆਂ ਦੇ, ਹੁਣ ਗੁਰੂ ਨੇ ਕਿਰਪਾ ਕੀਤੀ ਹੈ। ਤਾਂ ਹਜ਼ੂਰ ਪਾਤਸ਼ਾਹ ਕਹਿੰਦੇ ਨੇ ਫੱਗਣ ਦੇ ਮਹੀਨੇ ਵਿੱਚ ਸ਼ੁਭ ਗੁਣ ਗੁਰੂ ਪਾਤਸ਼ਾਹ ਦੇ ਬਖਸ਼ੇ ਧਾਰਨ ਕਰਨ ਦੇ ਨਾਲ ਫਲ ਮਿਲਿਆ ਹੈ, ਵਾਹਿਗੁਰੂ ਦਾ ਗਿਆਨ, ਅਪਰੋਕਸ਼ ਗਿਆਨ,
ਪਰੋਖ ਗਿਆਨ ਤਾਂ ਹੈ ਹੀ ਹੈ, ਘੱਟ ਘੱਟ ਮੈਂ ਹਰ ਜੂ ਵਸਾ, ਪਰਮੇਸ਼ੁਰ ਹਰ ਹਿਰਦੇ ਵਿੱਚ ਵੱਸਦਾ, ਉਹਦੀ ਚੇਤਨ ਸੱਤਾ ਨਾਲ ਸੰਸਾਰ ਚੱਲ ਰਿਹਾ। ਪਰ ਜਿਸ ਵੇਲੇ ਮੇਰੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਜਦੋਂ ਸਿੱਖ ਦੀ ਭਾਵਨਾ ਗੁਰੂ ਨੂੰ ਭਾ ਜਾਂਦੀ ਹੈ ਅਤੇ ਗੁਰੂ ਜਦੋਂ ਮਿਹਰ ਦੀ ਨਿਗਾਹ ਕਰਦੇ ਨਾ, ਤਾਂ ਫਿਰ ਕਿਰਪਾ ਕਰਦੇ, ਇਹਨੂੰ ਅਪਰੋਕਸ਼ ਗਿਆਨ ਕਿਹਾ ਹੈ, ਪ੍ਰਤੱਖ, ਪਰਮੇਸ਼ੁਰ ਦੇ ਸਰੂਪ ਨੂੰ ਪ੍ਰਤੱਖ ਦਰਸ਼ਨ ਕਰਾ ਦੇਣਾ। ਭਗਤ ਸੰਗ ਪ੍ਰਭ ਗੋਸ਼ਟ ਕਰਤ, ਜਦੋਂ ਇਉਂ ਮਾਲਕ ਕਿਰਪਾ ਕਰਦਾ ਹੈ ਫਿਰ ਕਹਿੰਦੇ ਆਨੰਦ ਉਪਾਰ ਜਾਣਾ। ਹੁਣ ਆਨੰਦ ਜਿਹੜਾ ਇਹ ਪੈਦਾ ਹੋ ਗਿਆ ਹੈ, ਮਹਾਰਾਜ ਨੇ ਪਹਿਲਾਂ ਕਿਹਾ ਸੀ ਹੋਵੇ ਆਨੰਦ ਘਣਾ, ਬੜਾ ਭਾਰੀ ਘਣਾ ਆਨੰਦ ਪ੍ਰਾਪਤ ਹੋਵੇਗਾ ਚੇਤ ਗੋਬਿੰਦ ਆਰਾਧ। ਹੁਣ ਕਹਿੰਦੇ ਹੁਣ ਪ੍ਰਾਪਤ ਹੋਇਆ, ਜਦੋਂ ਗੁਰੂ ਦੇ ਉਪਦੇਸ਼ ਧਾਰਨ ਕੀਤੇ ਨੇ, ਫਲਗੁਣ ਆਨੰਦ ਉਪਾਰ ਜਾਣਾ। ਫੱਗਣ ਦੇ ਮਹੀਨੇ ਵਿੱਚ ਆਨੰਦ ਸੁੱਖ ਵੱਖਰੀ ਚੀਜ਼ ਹੈ, ਆਨੰਦ ਹੋਰ ਹੈ, ਆਨੰਦ ਹੋਰ ਹੈ। ਕਿਉਂਕਿ ਜਿਹੜਾ ਆਨੰਦ ਹੈ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣੇ, ਉਹ ਗੁਰੂ ਤੋਂ ਜਾਣੀ ਦਾ ਆਨੰਦ ਕੈਸੇ। ਜਦੋਂ ਆਨੰਦ ਆ ਜਾਵੇ ਨਾ, ਉੱਥੇ ਕਦੇ ਫਿਰ ਦੁੱਖ ਨਹੀਂ, ਦੁੱਖ ਨਾ ਹੀ, ਸਭ ਸੁੱਖ ਹੀ ਹੈ ਰੇ, ਇੱਕ ਹੈ ਇੱਕ, ਉੱਥੇ ਸੁੱਖ ਹੀ ਸੁੱਖ, ਜਿੱਥੇ ਆਨੰਦ ਹੈ, ਜਿੱਥੇ ਕਿਉਂਕਿ ਆਨੰਦ ਵਾਹਿਗੁਰੂ ਜੀ ਦਾ ਲੱਛਣ ਹੈ, ਸਤ ਚੇਤਨ ਆਨੰਦ, ਆਨੰਦ ਪਰਮੇਸ਼ੁਰ ਦਾ ਗੁਣ ਹੈ, ਉਸ ਦਾ ਲੱਛਣ। ਅਤੇ ਜਦੋਂ ਉਹ ਬਖਸ਼ਿਸ਼ ਕਰਦਾ, ਜਿਹਨੂੰ ਕਿਹਾ ਨਾਨਕ ਭਗਤਾਂ ਸਦਾ ਵਿਗਾਸ, ਉਹ ਵਿਗਾਸ ਖੇੜਾ ਆਨੰਦ ਜਿਹੜਾ ਉਹ ਜਿਹੜਾ, ਤਾਂ ਮਹਾਰਾਜ ਕਹਿੰਦੇ ਉਹ ਫਿਰ ਪ੍ਰਾਪਤ ਹੁੰਦਾ ਹੈ, ਜਦੋਂ ਮੇਰੇ ਸਤਿਗੁਰੂ ਜੀ ਬਖਸ਼ੇ। ਫਲਗਣ ਆਨੰਦ ਉਪਾਰ ਜਾਣਾ, ਕਹਿੰਦੇ ਹੁਣ ਆਨੰਦ ਜਿਹੜਾ ਹੈ ਉਪਾਰ ਜਾਣਾ, ਵੈਸੇ ਉਪਾਰ ਨਾਮ ਪੱਟਣ ਦਾ ਹੈ। ਪਰਮਾ ਪੁਰਖਾਂ ਨੇ ਦੱਸਿਆ ਵੀ ਜਦੋਂ ਇਕੱਠਾ ਅੱਖਰ ਆ, ਇਹਦਾ ਮਤਲਬ ਪੈਦਾ ਹੋਣਾ ਹੈ। ਤੋ ਉਪਾਰ ਜਾਣਾ, ਕਹਿੰਦੇ ਫੱਗਣ ਦੇ ਮਹੀਨੇ ਵਿੱਚ ਭਾਈ ਆਨੰਦ ਇਉਂ ਪ੍ਰਾਪਤ ਹੋਇਆ ਹੈ। ਹਰ ਸੱਜਣ ਪ੍ਰਗਟੇ ਆਏ, ਮਹਾਰਾਜ ਆਨੰਦ ਪੈਦਾ ਹੋ ਗਿਆ, ਕਿਵੇਂ ਸਮਝੀਏ? ਕਹਿੰਦੇ ਨੇ ਹਰੀ ਸੱਜਣ, ਸੱਜਣ ਸੱਚਾ ਪਾਤਸ਼ਾਹ, ਹਰੀ ਰੂਪ ਸੱਜਣ ਜਿਹੜਾ ਹੈ ਇਹ ਪ੍ਰਗਟੇ ਆਏ, ਇਹ ਆਣ ਕੇ ਹੁਣ ਪ੍ਰਗਟ ਹੋ ਗਏ। ਇੱਥੇ ਦੇਖੋ ਇੱਕ ਬੜਾ ਸੁੰਦਰ ਪ੍ਰਗਟਾਵਾ ਗੁਰੂ ਨੇ ਕੀਤਾ ਹੈ ਕਿ ਗੁਰਸਿੱਖ ਗੁਰੂ ਉਪਦੇਸ਼ ਦੀ ਕਮਾਈ ਕਰ, ਪਰ ਜਿਵੇਂ ਗੁਰੂ ਉਪਦੇਸ਼ ਨੂੰ ਅਭਿਆਸ ਨੂੰ ਕਰਨ ਤੋਂ ਪਹਿਲਾਂ ਗੁਰੂ ਨੇ ਜਿਸ ਦਾ ਨਾਮ ਬਖਸ਼ਿਆ ਉਹਦੇ ਵਿੱਚ ਤੇਰਾ ਨਿਸ਼ਚਾ ਚਾਹੀਦਾ ਹੈ, ਵਿਸ਼ਵਾਸ। ਜੇ ਮਨ ਮੰਨਦਾ ਹੀ ਨਹੀਂ ਕਿ ਰੱਬ ਹੈਗਾ, ਤੇ ਫਿਰ ਉਹਦਾ ਵਾਹਿਗੁਰੂ ਵਾਹਿਗੁਰੂ ਕਰਨ ਦਾ ਫਾਇਦਾ ਵੀ ਕੀ ਹੋਊਗਾ? ਨਿਸ਼ਚਾ, ਵਿਸ਼ਵਾਸ। ਹਜ਼ੂਰ ਕਹਿੰਦੇ ਨੇ ਉਹ ਜੋ ਮਾਲਕ ਹਰੀ, ਹਰੇਕ ਨੂੰ ਹਰੇ ਭਰੇ ਕਰਨ ਵਾਲਾ, ਤੇ ਹਰੇਕ ਦਾ ਹੀ ਸੱਜਣ ਹੈ, ਪਰਮੇਸ਼ੁਰ ਦੀ ਕਿਸੇ ਨਾਲ ਦੁਸ਼ਮਣੀ ਤੇ ਨਹੀਂ ਨਾ, ਕਿਉਂਕਿ ਉਹ ਨਿਰਵੈਰ ਵੈਰ ਤੋਂ ਰਹਿਤ। ਤੇ ਹਰ ਸੱਜਣ ਪ੍ਰਗਟੇ ਆਏ, ਕਹਿੰਦੇ ਨੇ ਦੇਖ ਇੰਜ ਕਰ, ਆਸ਼ਕ ਉਸ ਨੂੰ ਬਣਾਉਣਾ ਤੂੰ ਮਹਿਬੂਬਾ ਬਣਨਾ। ਡਾਕਟਰ ਭਾਈ ਵੀਰ ਸਿੰਘ ਕਹਿੰਦੇ ਨੇ ਕਿਉਂਕਿ ਉਹਨੇ ਮਿਲਣਾ ਆਉਣ ਕਰਕੇ, ਅਸੀਂ ਤਾਂ ਜਾ ਹੀ ਨਹੀਂ ਸਕਦੇ। ਪ੍ਰੀਤਮ ਕੇ ਦੇਸ਼ ਕੈਸੇ ਬਤਨ ਸੇ, ਕੋਈ ਗੱਲਾਂ ਨਹੀਂ ਜਿਹੜਾ ਨਾ ਅਸੀਂ ਪ੍ਰੀਤਮ ਦੇ ਦੇਸ਼ ਪਹੁੰਚ ਜਾਈਏ, ਰੱਬ ਨੂੰ ਜਾ ਕੇ ਮਿਲ ਲਈਏ। ਰੱਬ ਦਾ ਟਿਕਾਣਾ ਇਹੋ ਜਿਹਾ ਨਹੀਂ ਜਿੱਥੇ ਅਸੀਂ ਜਾ ਕੇ ਭੱਜ ਕੇ ਮਿਲ ਲਵਾਂ, ਨਹੀਂ। ਆਪਣੇ ਆਪ ਨੂੰ ਇਉਂ ਤਿਆਰ ਕਰੋ, ਹਰ ਸੱਜਣ ਪ੍ਰਗਟਿਆ, ਹਰੀ ਮਾਲਕ ਸੱਜਣ ਜੀ ਆਪ ਆਉਣ ਕਰਕੇ ਪ੍ਰਗਟ ਹੋਣਗੇ, ਅਤੇ ਮੇਰੇ ਸਤਿਗੁਰੂ ਪਾਤਸ਼ਾਹ ਜੀ ਉਹ ਕਿਰਪਾ। ਅਤੇ ਜਿਸ ਵੇਲੇ ਹਰ ਸੱਜਣ ਪ੍ਰਗਟੇ ਆਏ, ਆਉਣ ਕਰਕੇ ਸਾਡੇ ਹਿਰਦੇ ਵਿੱਚ ਪ੍ਰਗਟ ਹੋ ਗਏ ਨੇ ਆਨੰਦ ਉਪਾ, ਹੁਣ ਕਹਿੰਦੇ ਆਨੰਦ ਪੈਦਾ ਹੋਇਆ, ਹੁਣ ਖੁਸ਼ੀ, ਹੁਣ ਖੇੜਾ, ਹੁਣ ਆਨੰਦ ਦੀ ਪ੍ਰਾਪਤੀ ਹੈ, ਸਾਡਾ ਮਾਲਕ, ਸਾਡਾ ਵਰ, ਸਾਡਾ ਪਤੀ, ਸਾਡਾ ਪਰਮੇਸ਼, ਸਾਡਾ ਖਸਮ ਮਿਲ ਗਿਆ ਆਣ ਕੇ। ਸੰਤ ਸਹਾਈ ਰਾਮ ਕੇ, ਮਹਾਰਾਜ ਬੜੀ ਕਿਰਪਾ ਹੋਈ, ਹਰ ਸੱਜਣ ਪ੍ਰਗਟ ਮਿਲ ਗਏ। ਅਤੇ ਤਰੀਕਾ ਮਿਲੇ ਕਿੱਦਾਂ? ਕਹਿੰਦੇ ਨੇ ਭਾਈ ਉਸ ਰੱਬ ਦੇ ਮਿਲਾਪ ਵਾਸਤੇ ਜਿਹੜੇ ਰੱਬ ਦੇ ਮਿਲੇ ਹੋਏ ਸੰਤ ਨੇ, ਸ਼ਾਂਤ ਚਿੱਤ ਸੰਤ, ਜਿਹਨਾਂ ਦੇ ਅੰਦਰੋਂ ਵਿਕਾਰਾਂ ਦੀ ਸ਼ਾਨ ਸ਼ਾਨ ਦਾ ਅੰਤ ਹੋ ਗਿਆ, ਸ਼ਾਂਤ। ਸੰਤਾਂ ਦੇ ਲੱਛਣ ਗੁਰੂ ਸਾਹਿਬਾਂ ਵੀ ਕੀਤੇ ਨੇ, ਮਹਾਂਪੁਰਖਾਂ ਵੀ ਸਮਝਾਇਆ, ਜਿਹਨਾਂ ਸਾਸ ਗ੍ਰਾਸ ਨਾਮ ਸ੍ਰ ਹਰ ਨਾਮਾ ਮਾਨਾ ਕਿਹਾ। ਡਾਕਟਰ ਭਾਈ ਵੀਰ ਸਿੰਘ ਜੀ ਉਹਨਾਂ ਨੇ ਬੜਾ ਸੁੰਦਰ ਸਪਸ਼ਟ ਕੀਤਾ, ਕਹਿੰਦੇ ਭਾਈ ਸੰਤ ਦੀ ਪਛਾਣ ਕੀ ਹੈ?
सास ग्रास जपते ने नहीं समझ आ सकते। वो कहिंदे ने संत वो है जिन्हें बिच रब की कला वरतदी है, वह संत संत वो है रब की कला वरत। संत बाबा जरनैल सिंह खालसा भिंडरांवाले का जन्म नारी या कौम संत है, उन्होंने रब की कलगी धर की कला वरती नहीं दुनिया का मनुख जानता, संत है। आ हुण फगण का महीना, अज कल 2-3-4 फगण सचखंड वासी ब्रह्म ज्ञानी संत बाबा सुंदर सिंह भिंडरांवाले महापुरखों का सचखंड जाण का टाइम, संत ने। ऐसे संत ने जिन्होंने पता नहीं कितनियां आत्मा नूं शांत कीता है, और उन्होंने अपनी छोह तो प्रतख रूप में 5 ब्रह्म ज्ञानी महापुरख पैदा किए बाबा सुंदर सिंह महापुरखा ने दुनिया च प्रगट ने जरिए। बाकी तो गुप्त महाराज मेरा पता नहीं किनिया कीतियां होणा। तो इस बार संत सहाई राम के कहिंदे भाई उस राम जो रमिया होया है ता राम कह गुरु नानक दे घर में जो सारे रमिया होया है उस मालिक राम नू जो प्रगटे आए प्रगट करन वास्ते संत सहायता कर दे रहे मददगार ने। ता ही कहा है संगत करो संतां दी संगत करो साध संगत करो सतसंगत करो, इसे वास्ते प्रेरणा संत सहाई राम के राम दे मिलाप दे वास्ते संत सहायता करदे हन। कर कृपा दिया मिलाए कहिंदे जिन्हां ने कृपा कीती तो मेहर करके दिया मिलाए। गुरु अर्जन देव साहब संत बाबा बुढ़ा साहब भाई गुरदास साहब जी बारे संत ने से संत भले गुर सिख है महाराज ने फैसला करता सिख संत है नानक सिख संत समझाई सिख संत एक कोई रूप महाराज ने कहा। तो हजूर पातशाह कहिंदे ने भाई कर कृपा दिया कृपा कीती मेहर कीती सानू मिला दिता है उस मालिक वाहिगुरु परमेश्वर जी दे नाल। सेज सुहावी सर्ब सुख ते महाराज मिलण दा कोई थां हुंदा है ये जिहड़ा मिलाप है अकाल पुरख वाहिगुरु परमे अकाल मूर्त वर पाया अविनाशी ना कदे मरे ना जा इहदा मिलाप कित्थे है टिकाणा महर कहिंदे हिरदे रूप सेजा है अंदर ही है। तो मेरे पातशाह जी बख्शिश करते ने सेज सुहावी हुण साडी सेजा सोभनिक हो गई जिथे कहा ही ना एक है ठाहर दोहां बसेरा सेज सेज मैं मिलन दुहेरा है ते कोई सेज ते सी मिलाप नहीं सी संतां ने कृपा की गुरु ने मेहर की है तो कहिंदे ने हुण मिलाप होया हुण सोहणी सेजा बन गई भाव के हिरदे की सेजा जड़ी है ये चतुष्टा अंतशकरण है मन बुद्ध चित अहंकार ये चार हिस्से ने असी मन ही कह दें इन हिरदा क्या हिरदे के चार भाग दसे ने तो यह जी हूँ सो कहते ये साडा हिरदा रूप सेजा जड़ी है इस पर शोभनिक हो गई है। हुण दुखा नाही जाए हुण कहिंदे सतगुरु हुण दुखां दी कोई जाए जगह ही नहीं रह गई जीवन के अंदर उन्हां दी जरूरत नहीं जाए नहीं जगह नहीं है दुखां दी दुख नहीं कदे आएगा क्योंकि सुख स्वरूप परमेश्वर प्रगट हो गया मिल गया है। इच्छ पुन्नि वड भागणी साहिब सतगुरु गुरु अर्जन देव साहब बख्शिश कहिंदे ओ वड भागणियां रूहां ने वड्डे भागां वाले ओ मालिक दे प्यारे लोक ने सो इच पुन्नी वड भागणी उन्हां दी इच्छा पूरी हुई है सर्व इच्छा जप पुन्नियां मिलिया निरंजन राय जी जदों मालिक मिल गया इच्छा पुरख सब सुखदाता मिल गया सब इच्छा पूरियां कर दित्तियां सुत मित लोक ईखणा तीनी आदिक इच्छा गिणियां जांदियां ऐसा विस्थार है पर महाराज कहिंदे सभे इच्छा पूरियां जा पाया अगमा पा सब इच्छा पूरियां हो गईयां वर पाया हर राए जो हरि राजा रूप है वह वर प्राप्त कीता है। तो महाराज ने सानू उपदेश बख्शिया है उन्हें संसार दे सिस्टम लई शरीरां दे फर्क भावें रखे ने पर असल रूप विच एकाकंत सबाई नार साडा कंत मालिक वाहिगुरु परमेश्वर है असी सारियां नारां सारियां रूहां उस दीआं सतियां ही हैं इस वास्ते। तो महाराज कहिंदे ने भाई वर पाया हर राह
ਹਰੀ ਰਾਜਾ ਰੂਪ ਵਰ ਪਰਮੇਸ਼ਵਰ ਦੀ ਪ੍ਰਾਪਤੀ ਹੋਈ ਹੈ। ਮਿਲ ਸਹੀਆ ਮੰਗਲ ਗਾਵਹੀ, ਤਾਂ ਮੇਰੇ ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਜਦੋਂ ਕਿਸੇ ਸੋ ਇਸ ਪ੍ਰਕਾਰ ਸਤੀ ਦੇ ਪਤੀ ਦਾ ਮਿਲਾਪ ਹੁੰਦਾ, ਜਦੋਂ ਛਾਤੀ ਹੁੰਦੀ ਹੈ ਤਾਂ ਸਖੀਆਂ ਸਹੇਲੀਆਂ ਖੁਸ਼ੀ ਦੇ ਗੀਤ ਗਾਉਂਦੀਆਂ ਨੇ। ਤਥਾ ਰਾਜਾ ਪਾਤਸ਼ਾਹ ਹੈ, ਪਾਤਸ਼ਾਹ ਦੀਆਂ ਪਟਰਾਣੀਆਂ ਨੇ। ਜਿਸ ਪਟਰਾਣੀ ਦੇ ਮਹਿਲਾਂ ਵਿੱਚ ਰਾਜਾ ਆਵੇ, ਉਸ ਪਟਰਾਣੀ ਦੀਆਂ ਸਖੀਆਂ ਜਿਹੜੀਆਂ ਨੇ ਉਹ ਫਿਰ ਉਸ ਦਿਨ ਰਾਜੇ ਦੇ ਖੁਸ਼ੀ ਲਈ ਗੀਤ ਗਾਉਂਦੀਆਂ, ਖੁਸ਼ੀ ਦੇ ਖੁਸ਼ੀ ਪ੍ਰਗਟ ਕਰਦੇ। ਹੁਣ ਕਹਿੰਦੇ ਨੇ ਭਾਈ, ਸੋ ਇਹ ਹੁਣ ਸਖੀਆਂ ਮਿਲ ਕਰਕੇ ਹੁਣ ਗੀਤ ਗਾਏ, ਹੁਣ ਪਰਮੇਸ਼ਰ ਪਤੀ ਦਾ ਮੇਲ ਹੋਇਆ ਹੈ। ਤਾਂ ਕਹਿੰਦੇ ਹੁਣ ਗੀਤ ਕੌਣ ਗਾਉਂਦੇ ਨੇ? ਜਿਹੜੀਆਂ ਸਖੀਆਂ ਨੇ ਸ਼ਰਧਾ ਅਤੇ ਭਗਤੀ ਵਾਲੀ। ਇੱਕ ਮਹਾਂਪੁਰਖ ਨੇ ਬਚਨ ਸੁਣਾਇਆ, ਸੰਤ ਬਾਬਾ ਜਵਾਲਾ ਸਿੰਘ ਮਹਾਂਪੁਰਖਾਂ ਦੇ ਸੰਗਤ ਕਰਕੇ ਜੋ ਪਰਮ ਪਦ ਨੂੰ ਆਪਣੇ ਸਨ। ਇੱਕ ਮਹਾਂਪੁਰਸ਼ ਐ ਜਿੱਦਾਂ ਆਪਾਂ ਬੈਠੇ ਸੰਗਤ 'ਚ ਬੈਠੇ ਸਨ, ਮਹਾਰਾਜ ਦਾ ਕਥਾ ਕੀਰਤਨ ਹੋ ਰਿਹਾ ਸੀ, ਅਚਨ ਚੇਤ ਤਾੜੀ ਮਾਰ ਕੇ ਅਤੇ ਮਹਾਂਪੁਰ ਹੱਸ ਪਏ, ਇਕੱਲੇ ਸੰਗਤ ਦੇ ਵਿੱਚ। ਸੰਗਤ ਨੂੰ ਪਤਾ ਸੀ ਮਹਾਰਾਜ ਦੀ ਪਵਿੱਤਰ ਆਤਮਾ ਹੈ। ਬੇਨਤੀ ਕੀਤੀ, ਮਹਾਰਾਜ ਅਚਨ ਚੇਤ ਇਹ ਖੁਸ਼ੀ ਦਾ ਪ੍ਰਗਟਾਵਾ ਕਰ ਰਹੇ ਹੋ, ਕੋਈ ਖਾਸ ਗੱਲ ਹੈ? ਅਤੇ ਖੁਸ਼ੀ ਵਿੱਚ ਸਨ ਹੱਸ, ਕਹਿੰਦੇ ਲਓ ਭਾਈ, ਉਹ ਗੁਰੂ ਦੀ ਮਿਹਰ ਗੁਰੂ ਨਾਨਕ ਦੀ ਹੋ ਗਈ, ਅੱਜ ਸਾਡੀ ਇੱਕ ਸਖੀ ਹੋਰ ਪੁੱਗ ਗਈ। ਕੋਈ ਮਹਾਂਪੁਰਖ ਸਿਮਰਨ 'ਚ ਬੈਠਾ ਸੀ ਦੂਰ ਕਿਤੇ, ਉਹਨਾਂ ਜਿਸ ਵੇਲੇ ਮਹਾਰਾਜ ਨੇ ਕਿਰਪਾ ਕਰਕੇ ਪ੍ਰਕਾਸ਼ ਕੀਤਾ ਨਾ, ਉੱਥੇ ਬੈਠੇ ਖੁਸ਼ੀ ਝੁੰਮ ਉੱਠੇ, ਵਾਹ ਸਾਡੀ ਇੱਕ ਭੈਣ, ਕਹਿੰਦੀ ਇੱਕ ਸਖੀ ਸਾਡੀ ਹੋਰ ਪੁੱਗ ਗਈ, ਕਹਿੰਦੇ ਮਹਾਰਾਜ ਦਰ ਪਹੁੰਚ ਗਈ ਮੇਰੀ ਸਖੀਆਂ। ਇਉਂ ਸਖੀਆਂ ਅਤੇ ਇਸ ਪ੍ਰਕਾਰ ਸ਼ਰਧਾ ਭਗਤੀ ਵਾਲੀਆਂ ਆਤਮਾਵਾਂ ਰੂਹਾਂ ਜਿਹੜੀਆਂ ਨੇ ਉਸ ਵੇਲੇ ਖੁਸ਼ੀ ਦੇ ਗੀਤ ਗਾਉਂਦੀਆਂ ਨੇ। ਤਥਾ ਮਹਾਂਪੁਰਖਾਂ ਨੇ ਦਰਸਾਇਆ, ਜਿਸ ਵੇਲੇ ਉਹ ਮਾਲਕ ਵਾਹਿਗੁਰੂ ਪਰਮੇਸ਼ਵਰ ਦੀ ਹਿਰਦੇ ਦੀ ਸੇਜਾ 'ਤੇ ਸੋ ਪ੍ਰਾਪਤੀ ਹੁੰਦੀ ਹੈ, ਅਤੇ ਸਖੀਆਂ ਕੌਣ ਨੇ? ਇੱਥੇ ਸਾਡੀਆਂ ਬਿਰਤੀਆਂ, ਪੰਜ ਬਿਰਤੀਆਂ ਨੇ ਸਾਡੀਆਂ। ਕਹਿੰਦੇ ਪੰਜੇ ਬਿਰਤੀਆਂ ਫਿਰ ਉਸ ਮਾਲਕ ਦੇ ਖੁਸ਼ੀ ਵਿੱਚ ਝੂਮ ਉੱਠਦੀਆਂ, ਫਿਰ ਗੀਤ ਗਾਉਂਦੀਆਂ ਖੁਸ਼ੀ ਦੇ। ਤੋ ਪ੍ਰਮਾਣ ਅਤੇ ਵਿਪਰਜੇ, ਨਿੰਦਰਾ ਸਿਮਰਤੀ ਅਤੇ ਵਿਕਲਪ, ਇਹ ਪੰਜ ਬਿਰਤੀਆਂ ਨੇ। ਮਨ ਨਹੀਂ ਟਿਕਦਾ, ਮਨ ਇਸ ਲਈ ਨਹੀਂ ਟਿਕਦਾ, ਪੰਜੇ ਬਿਰਤੀਆਂ ਖਲਾਰਾ ਪਾਈ ਬੈਠੀਆਂ, ਅਤੇ ਜਿਸ ਵੇਲੇ ਪੰਜੇ ਇਕੱਠੀਆਂ ਹੋਣਗੀਆਂ ਤਾਂ ਮਨ ਨੇ ਟਾਂ ਟਿਕਣਾ ਹੈ। ਤੋ ਕਹਿੰਦੇ ਨੇ ਭਾ ਮਿਲ ਸਹੀਆਂ ਮੰਗਲ ਗਾ, ਫਿਰ ਸਖੀਆਂ ਮਿਲ ਕਰਕੇ ਖੁਸ਼ੀ ਦੇ ਗੀਤ ਗਾਉਂਦੀਆਂ ਹਨ। ਗੀਤ ਗੋਬਿੰਦ ਅਲਾਏ, ਉਹ ਜਿਹੜਾ ਵਰ ਪਾਇਆ ਨਾ ਉਹਦਾ ਨਾਂ ਗੋਬਿੰਦ ਵੀ ਹੈ। ਤੋ ਕਹਿੰਦੇ ਗੀਤ ਗੋਬਿੰਦ, ਉਸ ਗੋਬਿੰਦ ਪਰਮੇਸ਼ਰ ਜੋ ਸਭ ਦੀ ਰੱਖਿਆ ਕਰਨ ਵਾਲਾ, ਸਭ ਦੀ ਪਾਲਣਾ ਕਰਨ ਵਾਲਾ, ਬਾਣੀ ਕਰਕੇ ਪ੍ਰਾਪਤ ਰੂਪ ਜੋ ਵਾਹਿਗੁਰੂ ਹੈ, ਕਹਿੰਦੇ ਉਸਦੇ ਫਿਰ ਗੀਤ ਗਾਉਂਦੇ ਨੇ। ਸੋ ਇਸ ਪਰ ਗੁਰਬਾਣੀ ਸਖੀ ਆਨੰਦ ਗਾਵੇ, ਉਹ ਫਿਰ ਇਸ ਤਰ੍ਹਾਂ ਮਾਲਕ ਦਾ ਜਸ ਕਰਦੀਆਂ ਨੇ ਸਾਰੀਆਂ ਬਿਰਤੀਆਂ ਵੀ, ਅਤੇ ਸਾਰੀਆਂ ਹੀ ਸਖੀਆਂ ਸ਼ਰਧਾ ਭਗਤੀ ਵਾਲੀਆਂ ਰੂਹਾਂ। ਹਰ ਜੇਹਾ ਅਵਰ ਨਾ ਦਿਸਈ, ਜਿਸ ਵੇਲੇ ਕਹਿੰਦੇ ਨੇ ਭਾਈ ਹਰ ਸੱਜਣ ਪ੍ਰਗਟਿਆ ਹੈ, ਜਿਸਦੇ ਮਾਲਕ ਮਿਲ ਗਿਆ ਨਾ, ਅਤੇ ਕਹਿੰਦੇ ਅਸੀਂ ਹੁਣ ਸੋਰੇ ਢੰਡੋਲ ਮਢੂੰਡ ਮੰਡਿੱਠ ਮੈਂ, ਸਭ ਪਾਸੇ ਕਹਿੰਦੇ ਢੋਲ ਕਰ, ਸਭ ਖੋਜ ਪੜਤਾਲ ਕਰਕੇ ਦੇਖ ਲਈ, ਹਰ ਜੇਹਾ ਅਵਰ ਨਾ, ਹੁਣ ਸਾਡੇ ਮਾਲਕ ਵਰਗਾ ਕਹਿੰਦੇ ਦੂਜਾ ਹੈ ਹੀ ਨਹੀਂ, ਦਿਸਦਾ ਹੀ ਨਹੀਂ ਵੀ ਉਹਨਾਂ ਨੇ, ਸੋ ਕੋਈ ਉਸ ਵਰਗਾ ਹੈ ਹੀ ਨਹੀਂ, ਹਾਂ ਇੱਕੋ ਹੀ ਇੱਕ ਹੈ, ਕੋਈ ਦੂਜਾ ਲਵੈ ਨਾ ਲਾਏ। ਮਹਾਰਾਜ ਕਹਿੰਦੇ ਉਹਦੇ ਵਰਗਾ ਤਾਂ ਕੀ ਹੋਣਾ, ਉਹਦੇ ਲਵੇ ਲਾਉਣੇ ਲਾਉਣ, ਆ ਬੋਲੀ ਆ ਸਾਡੀ ਮਾਲਵੇ ਦੀ, ਕਹਿੰਦੇ ਲਵੇ ਲਾਉਣੇ, ਉਹਦੇ ਨੇੜੇ ਤੇੜੇ ਲਾਉਣ ਨੂੰ ਵੀ ਦੂਸਰਾ ਕੋਈ ਹੈ ਹੀ ਨਹੀਂ। ਭਾਵੇਂ ਦੁਨੀਆਂ ਨੇ ਕਿਹਾ ਸਾਡਾ ਖੁਦਾ ਦਾ ਬੇਟਾ, ਕੋਈ ਕਹਿੰਦੇ ਇਕਲੌਤਾ ਫਲਾਣਾ, ਬੜਾ ਕੁਛ ਸਾਡੇ ਦੇਵੀਆਂ ਦੇਵਤੇ, ਇਸ ਮਹਾਰਾਜ ਕਹਿੰਦੇ ਉਸ ਮਾਲਕ ਦੇ ਲਵੇ ਲਾਉਣੇ ਨੇੜੇ ਤੇੜੇ ਤੱਕ ਪਹੁੰਚਣ ਵਾਲਾ ਵੀ ਕੋਈ ਨਹੀਂ ਹੈ, ਇੱਕੋ ਹੀ ਇੱਕ ਹੈ। ਸੋ ਇਸ ਪ੍ਰਕਾਰ ਕੋਈ ਦੂਜਾ ਲਵੇ ਨਾ ਲਾਏ, ਉਹਦੇ ਵਰਗਾ ਕੋਈ ਦੂਜਾ ਦਿਸਦਾ ਨਹੀਂ, ਨੇੜੇ ਤੇੜੇ ਲੱਗਣ ਵਾਲਾ ਵੀ ਨਹੀਂ ਹੈ। ਹੋਰ ਹਲਤ ਪਲਤ ਸਵਾਰਿਓਨ, ਤੇ ਮਹਾਰਾਜ ਜੇ ਸੱਜਣ ਮਿਲ ਗਏ, ਲਾਹ ਕੀ ਮਿਲਿਆ, ਚਲੋ ਆਨੰਦ ਹੋ ਗਿਆ, ਖੇੜਾ ਮਹਾਰਾਜ ਕਹਿੰਦੇ ਬਹੁਤ ਕੁਛ ਮਿਲਿਆ। ਕਹਿੰਦੇ ਨੇ ਮਾਲਕ ਨੇ ਕਿਰਪਾ ਕੀਤੀ, ਸਾਡਾ ਆਹ ਲੋਕ 'ਤੇ ਸਵਾਰ ਦਿੱਤਾ, ਦੁੱਖ ਕੋਈ ਨਹੀਂ, ਫਿਕਰ ਕੋਈ ਨਹੀਂ, ਨਾ ਦੁੱਖ ਨਾ ਫਿਕਰ, ਐਂ ਲੋਕ 'ਤੇ ਕਰਤਾ ਮਾਲਕ ਨੇ ਸਾਡਾ ਸੁਖੀ। ਅਤੇ ਪਲਤ ਪਰਲੋਕ ਕਿਵੇਂ ਸੁਖੀ ਕੀਤਾ, ਮਹਾਂਪੁਰਖਾਂ ਨੇ ਇਉਂ ਦੱਸਿਆ ਹੈ।
ਕਹਿੰਦੇ ਪ੍ਰਲੋਕ ਇਉਂ ਸੁਖੀ ਕਰਤਾ ਵੀ ਜਿਹੜਾ ਸਾਡਾ ਤਾਂ ਕਰਨਾ ਹੀ ਕਰਨਾ ਹੈ, ਸਿਮਰਨ ਭਜਨ ਕਰਨ ਵਾਲੇ ਪ੍ਰਲੋਕ ਵਿੱਚ ਗਏ ਪਿੱਤਰ ਜਿਹੜੇ ਸੀ ਉਹਨਾਂ ਦਾ ਵੀ ਉਧਾਰ ਕਰਤਾ। ਪ੍ਰਹਲਾਦ ਜਾਣ ਕੇ ਇੱਕੀ ਕੋਲ ਉਧਾਰ ਹੈ, ਪ੍ਰਲੋਕ ਵੀ ਸੁਆਰ ਦਿੱਤਾ। ਉਚਾਰਨ ਕਰੀਏ ਸਤਨਾਮ ਸ੍ਰੀ ਵਾਹਿਗੁਰੂ ਜੀ। ਸਾਹਿਬ ਗੁਰੂ ਨਾਨਕ ਸਾਹਿਬ ਨੇ ਜਦੋਂ ਆਪਣੇ ਪਿਤਾ ਜੀ 'ਤੇ ਕਿਰਪਾ ਕੀਤੀ ਨਾ ਅਖੀਰਲੇ ਸਮੇਂ ਸੱਚਖੰਡ ਜਾਣ ਤੋਂ ਪਹਿਲਾਂ, ਅਤੇ ਜਦੋਂ ਗੁਰੂ ਪਾਤਸ਼ਾਹ ਜੀ ਬੈਠੇ ਨੇ ਪਿਤਾ ਜੀ ਕਹਿੰਦੇ ਸ਼ਰਾਧ ਕਰਦੇ ਸੀ, ਅਤੇ ਮਹਾਰਾਜ ਕਹਿੰਦੇ ਪਿਤਾ ਜੀ ਇਹ ਕਾਹਦਾ ਡੰਬਰ ਰੱਜਿਆ? ਕਹਿੰਦੇ ਸਾਡਾ ਅੱਜ ਪਿੱਤਰਾਂ ਦਾ ਸ਼ਰਾਧ ਹੈ। ਮਹਾਰਾਜ ਕਹਿੰਦੇ ਤੁਹਾਨੂੰ ਪਤਾ ਪਿੱਤਰ ਕਿੱਥੇ ਹੈ? ਕਹਿੰਦੇ ਨਹੀਂ ਜੀ ਪਤਾ ਨਹੀਂ, ਇਹ ਤਾਂ ਮਰਜ਼ਾਦਾ ਚੱਲੀ ਆਉਂਦੀ ਅੱਜ ਕੱਲ੍ਹ ਦੀ। ਮਹਾਰਾਜ ਕਹਿੰਦੇ ਪਿਤਾ ਜੀ ਦੇਖੋ ਤੁਹਾਨੂੰ ਦੱਸੀਏ ਪਰ ਪਿੱਤਰ ਕਿੱਥੇ ਤੁਹਾਡੇ? ਪਿਤਾ ਨੂੰ ਕਹਿੰਦੇ ਨੇਤਰ ਬੰਦ ਕਰੋ ਅਤੇ ਇਕਾਗਰ ਚਿੱਤ ਹੋ ਕੇ ਬੈਠੋ। ਮਹਾਰਾਜ ਨੇ ਮਿਹਰ ਦੀ ਦ੍ਰਿਸ਼ਟੀ ਪਾਈ ਹੈ, ਕਿਰਪਾ ਕੀਤੀ ਆਪਣੇ ਪਿਤਾ ਜੀ 'ਤੇ, ਅਤੇ ਕੀ ਦੇਖਿਆ? ਪ੍ਰਲੋਕ 'ਚ ਪਹੁੰਚ ਕੇ ਪਿੱਤਰਾਂ ਦੇ ਕੋਲ ਸਾਰੇ ਪਿੱਤਰ ਉੱਠ ਕੇ ਖੜ੍ਹੇ ਹੋ ਗਏ, ਬੜੇ ਖੁਸ਼। ਹੈਰਾਨ ਹੋ ਕੇ ਪੁੱਛਦਾ ਤੁਸੀਂ ਇੱਥੇ ਕਦੋਂ ਕਦੇ ਪਹੁੰਚ ਗਏ? ਕਹਿੰਦੇ ਜਦੋਂ ਤੋਂ ਤੂੰ ਭਾਗਾਂ ਵਾਲਾ ਹੈ, ਜਦੋਂ ਤੇਰੇ ਘਰ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਅਵਤਾਰ ਧਾਰਨ ਕੀਤਾ ਜਿਸ ਦਿਨ, ਉਸ ਦਿਨ ਤੋਂ ਸਾਰੇ ਅਸੀਂ ਇੱਥੇ ਪਹੁੰਚ ਗਏ। ਉਹ ਪੂਰੀ ਦੀ ਪੂਰੀ ਕੋਲ ਜਿਹੜੀ ਹੈ ਸਭ ਕਹਿੰਦੇ ਇੱਥੇ ਪਹੁੰਚੇ ਅਸੀਂ, ਆਹ ਦੇਖੋ ਸਾਰੇ ਬੈਠੇ। ਅਤੇ ਉੱਥੇ ਜਿਸਲੇ ਬੈਠੇ ਸਤਿਗੁਰਾਂ ਦੇ ਪਿਤਾ ਜੀ, ਆਨੰਦ ਆਇਆ ਅਤੇ ਚਿੱਤ ਨਹੀਂ ਕਰਦਾ ਹੁਣ ਜਾਵਾਂ ਇੱਥੇ, ਉੱਥੇ ਮਨ ਮੰਨ ਗਿਆ ਕਿ ਹੁਣ ਮੈਂ ਨਹੀਂ ਜਾਣਾ। ਕੁਝ ਸਮੇਂ ਤੋਂ ਬਾਅਦ ਗੁਰੂ ਸਾਹਿਬ ਨੇ ਮੋਢਾ ਹਿਲਾਇਆ, ਪਿਤਾ ਜੀ ਨੇਤਰ ਖੋਲ੍ਹ। ਅਤੇ ਉਸ ਵੇਲੇ ਸੁਮੁੱਖ ਤੋਂ ਬੋਲਦਿਆਂ ਕਹਿੰਦੇ ਨੇ ਮੇਰੇ 'ਤੇ ਕਿਰਪਾ ਕਰੋ, ਮੈਂ ਤਾਂ ਅੱਜ ਪਛਾਣਿਆ ਤੁਹਾਨੂੰ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਅਣਜਾਣ ਪੁਣੇ 'ਚ ਮੈਂ ਕਈ ਕੁਛ ਤੁਹਾਡੇ ਨਾਲ ਵਾਧ ਘੱਟ ਕੀਤੀ, ਮੈਨੂੰ ਮਾਫ਼ ਕਰੋ, ਅਤੇ ਕਿਰਪਾ ਕਰੋ ਮੇਰਾ ਹੁਣ ਜੀ ਨਹੀਂ ਇੱਥੇ ਲੱਗਦਾ, ਮੈਨੂੰ ਉੱਥੇ ਭੇਜੋ, ਮੈਂ ਤਾਂ ਉੱਥੇ ਰਹਿਣਾ। ਗੁਰੂ ਸਾਹਿਬ ਕਹਿੰਦੇ ਪਿਤਾ ਜੀ ਥੋੜ੍ਹੇ ਦਿਨਾਂ ਦਾ ਹੀ ਟਾਈਮ ਹੈ, ਤੁਸੀਂ ਵੀ ਉੱਥੇ ਜਾਣਾ, ਥੋੜ੍ਹੇ ਸਮੇਂ ਤੋਂ ਬਾਅਦ ਤੁਸੀਂ ਜਾਓਗੇ। ਤੋ ਇਸ ਵਾਸਤੇ ਸੋ ਹਲਤ ਪਲਤ ਸਵਾਰ ਉਹਨਾਂ ਐਸ ਆਹ ਲੋਕ 'ਤੇ ਸਵਾਰਿਆ ਹੈ, ਐਸ ਲੋਕ ਦੇ ਸੁੱਖ ਸਤਿਕਾਰ ਆਨੰਦ, ਅਤੇ ਪਲਤ ਤੋਂ ਕਹਿੰਦੇ ਪ੍ਰਲੋਕ ਜਿਹੜਾ ਹੈ ਉਹ ਜੋ ਪਿੱਤਰ ਸਨ ਅਤੇ ਆਪਣਾ ਵੀ ਅੱਗੇ ਦਾ ਸਾਰਾ ਮਹਰ ਨੇ ਸਵਾਰ ਦਿੱਤਾ, ਉਧਾਰ ਕਰ ਦਿੱਤਾ ਸਭ ਦਾ। ਨਿਹ ਚਲ ਦਿੱਤੀਆਂ ਜਾਏ, ਤੇ ਮਾਲਕ ਜੀ ਨੇ ਕੀਤੀ ਕਿਰਪਾ, ਹੁਣ ਸਾਨੂੰ ਨਿਹ ਚਲ ਅਚਲ ਟਿਕਾਣਾ ਬਖਸ਼ ਦਿੱਤਾ। ਹਿਰਦਾ ਥਿਰ ਹੋ ਗਿਆ, ਬਿਰਤੀਆਂ ਟਿਕ ਗਈਆਂ, ਮਨ ਦਾ ਟਿਕਾਓ ਹੈ, ਅਤੇ ਨਿਹ ਚਲ ਸਹਿਜ ਸਰੂਪ ਦੀ ਪ੍ਰਾਪਤੀ ਅਤੇ ਸਹਿਜ ਮਹੱਲ ਦੀ ਪ੍ਰਾਪਤੀ, ਸੱਚਖੰਡ ਦੀ ਪ੍ਰਾਪਤੀ ਮਹਾਰਾਜ ਨੇ ਬਖਸ਼ ਦਿੱਤੀ ਹੈ। ਇੱਥੇ ਸਤਸੰਗ ਜੀ ਥੋੜ੍ਹਾ ਜਿਹਾ ਗੁਰੂ ਬਖਸ਼ਿਸ਼ ਕਰੇ, ਸਮਝ ਆ ਜਾਏ, ਅੱਗੇ ਤਾਂ ਗੁਰੂ ਦੀ ਮੌਜ ਹੈ। ਸੱਚਖੰਡ ਜਿਹੜਾ ਟਿਕਾਣਾ ਹੈ, ਜਨਾ ਅਸੀਂ ਤੱਤ ਬਿੱਤੇ ਬ੍ਰਹਮ ਗਿਆਨੀ ਮਹਾਂਪੁਰਖਾਂ ਦੀ ਵਿਚਾਰ ਨੂੰ ਦੇਖੀਏ ਅਤੇ ਜਿਹੜਾ ਸੱਚਖੰਡ ਵਿੱਚ ਜਪਜੀ ਸਾਹਿਬ 'ਚ ਵੇਰਵਾ ਦਿੱਤਾ ਨਾ, ਸੱਚਖੰਡ ਕੋਈ ਇੱਕ ਥਾਂ ਦਾ ਟਿਕਾਣਾ ਨਹੀਂ ਹੈ ਵੀ ਫਲਾਣੇ ਥਾਂ 'ਤੇ ਹੈ, ਜਿੱਦਾਂ ਸਾਡੇ ਹੋਰ ਟਿਕਾਣੇ ਹੈ, ਇੱਦਾਂ ਨਹੀਂ ਹੈ। ਉਸ ਮਹਾਰਾਜ ਦੇ ਵੇਰਵੇ ਤੋਂ ਪਤਾ ਲੱਗਦਾ ਹੈ ਕਿ ਮੇਰੇ ਸਤਿਗੁਰੂ ਪਾਤਸ਼ਾਹ ਜੀ ਦੱਸਦੇ ਨੇ ਉਹ ਅਕਾਲ ਪੁਰਖ ਜੀ ਦਾ ਸੱਚਖੰਡ ਐਡਾ ਵੱਡਾ ਵਿਸਥਾਰ ਵਾਲਾ ਹੈ, ਆਹ ਜਿਹੜੇ ਸਾਡੇ ਬ੍ਰਹਿਮੰਡ ਨੇ ਅਤੇ ਖੰਡ ਨੇ ਇਹ ਤਾਂ ਰੋਮ ਰੋਮ ਕੋਟ ਬ੍ਰਹਿਮੰਡ ਕੋ ਨਿਵਾਸ ਜਾਸ, ਮਾਨਸ ਅਵਤਾਰ ਧਾਰ ਦਰਸ ਦਿਖਾਏ, ਉਹਦੇ ਇੱਕ ਇੱਕ ਰੋਮ ਵਿੱਚ ਕਰੋੜਾਂ ਹੀ ਬ੍ਰਹਿਮੰਡ ਇਹੋ ਜਿਹੇ ਨੇ, ਭਾਵ ਇਸ ਬ੍ਰਹਿਮੰਡ ਦੇ ਵਿੱਚ ਉਹ ਸੱਚਖੰਡ ਨਹੀਂ ਹੈ, ਉਸ ਸਾਰੇ ਸੱਚਖੰਡ ਦੇ ਵਿੱਚ ਇਹ ਬ੍ਰਹਿਮੰਡ ਨੇ ਛੋਟੇ ਛੋਟੇ ਨੇ, ਇਸ ਵਾਸਤੇ ਐਸਾ। ਅਤੇ ਮੇਰੇ ਮਾਲਕ ਨੇ ਕਿਰਪਾ ਕੀਤੀ ਜੋ ਸਾਰੇ ਹੀ ਵਿਆਪਕ ਹੈ, ਤੋ ਕਹਿੰਦੇ ਨੇ ਉਹ ਮਾਲਕ ਨੇ ਨਿਸ਼ਚਲ ਦਿੱਤੀਆਂ ਨੇ ਜਾਏ, ਮਨ ਨੂੰ ਅਚਲ ਕਰ ਦਿੱਤਾ ਹੈ, ਸਰੂਪ ਦੀ ਪ੍ਰਾਪਤੀ ਸਹਿਜ ਸਰੂਪ ਜਿਹਨੂੰ ਕਿਹਾ ਹੈ ਉਸ ਦੀ ਪ੍ਰਾਪਤੀ ਕਰਤੀ ਹੈ, ਨਿਹਚਲ ਟਿਕਾਣਾ ਸੱਚਖੰਡ ਦਾ ਵਾਸੀ ਬਣਾ ਦਿੱਤਾ ਹੈ, ਇਹਨੂੰ ਕਹੀਦਾ ਜੀਵਨ ਮੁਕਤੀ, ਜਿਉਂਦੇ ਹੀ ਮੁਕਤ, ਕੇਵਲ ਮੁਕਤ ਕਹੋ ਜੀਵਨ ਮੁਕਤ ਕਹੋ, ਮਹਾਰਾਜ ਨੇ ਬਖਸ਼ ਦਿੱਤੀ ਹੈ। ਸੰਸਾਰ ਸਾਗਰ ਤੇ ਰੱਖੇ ਅਨ, ਠੀਕ ਹੈ, ਭੈ ਸਾਗਰ ਉਹ ਭੈ ਸਾਗਰ, ਮਹਾਰਾਜ ਨੇ ਬਾਣੀ 'ਚ ਬੜਾ ਭੈਦਾਇਕ ਸੰਸਾਰ ਸਮਾਂ, ਪਰ ਮਹਾਰਾਜ ਨੇ ਕਿਰਪਾ ਕੀਤੀ ਹੈ ਤੋ ਕਹਿੰਦੇ ਇਹ ਸੰਸਾਰ ਜਿਹੜਾ ਬੜਾ ਭਾਰੀ ਸਮੁੰਦਰ ਹੈ, ਭੈਦਾਇਕ ਹੈ, ਇਹਦੇ ਤੋਂ ਤੁਹਾਨੂੰ ਰੱਖ ਲਿਆ, ਹੁਣ ਸਾਨੂੰ ਭੈ ਨਹੀਂ ਰਿਹਾ ਇਹਦਾ ਕੁਛ, ਸੰਸਾਰ ਸਾਗਰ 'ਤੇ ਰੱਖਿਆ, ਸੰਸਾਰ ਸਮੁੰਦਰ ਤੋਂ ਸਾਡੀ ਰੱਖਿਆ ਕਰ ਲਈ ਹੈ। ਬਹੁੜ ਨਾ ਜਨਮੈ ਧਾਏ, ਅਤੇ ਮਹਾਰਾਜ ਸੰਸਾਰ ਦੇ ਸਮੁੰਦਰ ਤੋਂ ਰੱਖਿਆ ਕੀ ਹੋਈ? ਕਹਿੰਦੇ ਜਨਮਾਂ 'ਚ ਧੋਣਾ ਨਹੀਂ ਪਊਗਾ, ਸੰਸਾਰ ਤਾਂ ਹੀ ਸੀ ਜਦੋਂ ਜਨਮ ਹੁੰਦੇ ਸੀ, ਅਤੇ ਜਦੋਂ ਜਨਮ ਹੀ ਮੁੱਕ ਗਿਆ ਸੰਸਾਰ ਨਾਲ ਕਾਹਦਾ ਵਾਸਤਾ, ਜਿਹੜਾ ਮਰ ਗਿਆ ਕੀ ਵਾਸਤਾ,
ਬਹਿ ਬਿਤ ਬਹਿ ਸੁੱਤ ਬਹਿ ਪੁਰ ਪਾਟਨ ਬਹੁਰ ਨਾ ਦੇਖਾ ਆ, ਨਾ ਉਹ ਸ਼ਹਿਰ ਨਾ ਉਹ ਘਰ ਨਾ ਉਹ ਬਾਹਰ, ਦੇਖਣਾ ਨਹੀਂ ਮੁੜ ਕੇ ਆਣ ਕੇ ਗਿਆ ਸੋ ਗਿਆ ਮਰ ਕੇ, ਹੁਣ ਕੋਈ ਸੰਸਾਰ ਨਾਲ ਸੰਬੰਧ ਨਹੀਂ ਰਿਹਾ ਹੈ। ਜਿਹਵਾ ਏਕ ਅਨੇਕ ਗੁਣ, ਹੁਣ ਮਹਾਰਾਜ ਸਤਿਗੁਰੂ ਪਾਤਸ਼ਾਹ ਜੀ ਐਸੀ ਮਾਲਕ ਵਾਹਿਗੁਰੂ ਜੀ ਦੀ ਕਿਰਪਾ ਦਾ ਸੋ ਇਸ ਪ੍ਰਕਾਰ ਪ੍ਰਗਟਾਵਾ ਕਰਕੇ ਪਰਮੇਸ਼ਵਰ ਦੇ ਮਿਲਾਪ ਦੀ ਗੱਲ ਕਰਕੇ ਅਤੇ ਹੁਣ ਮਹਾਰਾਜ ਦੇ ਚਰਨਾਂ 'ਚ ਫਿਰ ਬੇਨਤੀ ਕਰਦੇ ਨੇ, ਇਹ ਮਾਲਕ ਵਾਹਿਗੁਰੂ ਪਰਮੇਸ਼ਵਰ ਜੀ ਜਿਹਵਾ ਏਕ ਅਨੇਕ ਗੁਣ, ਇਹ ਖਾਸ ਕਰਕੇ ਬਾਰਾਂ ਮਾਹਾਂ ਦਾ ਪਾਠ ਕਰਨ ਵਾਲੇ ਜੋ ਨਿਤਨੇਮੀ ਪ੍ਰੇਮੀ ਨੇ, ਚਲੋ ਸਾਡੇ ਟਕਸਾਲ ਵਿੱਚ ਵਿਦਿਆਰਥੀ ਤਾਂ ਸਾਰਿਆਂ ਨੂੰ ਸੰਥਿਆ ਕਰਾਈ ਹੁੰਦੀ ਹੈ, ਤਾਂ ਮੈਂ ਦੇਖਿਆ ਸੀ ਇੱਕ ਵਾਰ ਇੱਕ ਗੁਰੂ ਗ੍ਰੰਥ ਸਾਹਿਬ 'ਤੇ ਕਿਸੇ ਨੇ ਨਾ ਤੱਤੇ 'ਤੇ ਮਿਲਾਨ ਲਾਈ ਹੋਈ ਸੀ, ਤੇਰੇ ਬਣਾਇਆ ਸੀ ਪਾਠ ਅਣਜਾਣ ਪੁਣੇ 'ਚ, ਵਿਸਰਾਮ ਸਹੀ ਲੱਗਣਾ ਅਰਥ ਸਹੀ ਹੋਣੇ ਨੇ। ਜਿਹਵਾ ਏਕ ਅਨੇਕ ਗੁਣ, ਇੱਥੇ ਵਿਸਰਾਮ ਹੈ, ਹੇ ਮਾਲਕ ਵਾਹਿਗੁਰੂ ਤੇਰੇ ਅਨੇਕ ਗੁਣ ਨੇ, ਸਾਡੀ ਜ਼ਬਾਨ ਇੱਕ ਹੈ, ਹਮਰੀ ਜਿਹਬਾ ਏਕ ਪ੍ਰਭ ਹਰ ਕੇ ਗੁਣ, ਤੇਰੇ ਗੁਣ ਬੇਅੰਤ ਨੇ, ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਜਿਹਬਾ ਏਕ ਹੋਏ ਲੱਖ ਕੋਟੀ ਲੱਖ ਕੋਟੀ ਕੋਟ ਧਿਆ, ਮਹਾਰਾਜ ਇੱਕ ਜ਼ਬਾਨ ਨਾਲ ਤੇਰੇ ਗੁਣਾਂ ਦਾ ਬਿਆਨ ਨਹੀਂ ਹੋ ਸਕਦਾ, ਇਸ ਵਾਸਤੇ ਸੋ ਜਿਹਬਾ ਏਕ ਅਨੇਕ ਗੁਣ, ਮਾਲਕ ਤੇਰੇ ਅਨੇਕਾਂ ਹੀ ਗੁਣ ਹਨ, ਮੇਰੀ ਜ਼ਬਾਨ ਇੱਕ ਹੈ ਕਥਨ ਨਹੀਂ ਹੋ ਸਕਦੇ। ਤਰੇ ਨਾਨਕ ਚਰਣੀ ਪਾਏ, ਧੰਨ ਨਾਨਕ ਨਾਮ ਦੀ ਮੋਹਰ ਲਾਉਂਦੇ ਧੁਰ ਕੀ ਬਾਣੀ ਹੈ, ਤਰੇ ਨਾਨਕ ਚਰਣੀ ਪਾਏ, ਹੇ ਮੇਰੇ ਮਾਲਕ ਵਾਹਿਗੁਰੂ ਪਰਮੇਸ਼ਰ ਜੋ ਤੇਰੇ ਚਰਣੀ ਪੈ ਗਏ, ਗੁਰੂ ਦੇ ਚਰਨਾਂ ਨਾਲ ਜੁੜ ਗਏ ਅਤੇ ਗੁਰੂ ਨੇ ਕਿਰਪਾ ਕਰਕੇ ਰੱਬ ਦੇ ਚਰਣੀ ਪਾਤਾ, ਸਾ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਜਿਹੜੇ ਧੰਨ ਗੁਰੂ ਨਾਨਕ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਆ ਗਏ, ਮੇਰੇ ਗੁਰੂ ਸਾਹਿਬ ਨੇ ਸਾਨੂੰ ਅਕਾਲ ਪੁਰਖ ਦੇ ਲੜ ਲਾ ਦਿੱਤਾ, ਅਤੇ ਜਿਹੜੇ ਚਰਨੀ ਪੈ ਗਏ ਪਰਮੇਸ਼ਵਰ ਦੀ, ਮੇਰੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਉਸ ਮਾਲਕ ਪਰਮੇਸ਼ਵਰ ਦੇ ਨਾਮ ਦਾ ਸਿਮਰਨ ਕਰਿਆ ਕਰੋ, ਸਤਸੰਗਤ ਕਰਿਆ ਕਰੋ, ਤਾਂ ਮਹਾਰਾਜ ਕਹਿੰਦੇ ਜਿਹੜੇ ਚਰਨੀ ਪੈ ਗਏ ਮਹਾਰਾਜ ਦੇ ਚਰਨਾਂ ਨਾਲ ਜੁੜ ਗਏ ਉਹ ਤਰ ਗਏ ਪਵ ਸਾਗਰ ਤੋਂ, ਉਹਨਾਂ ਨੂੰ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਇਉਂ ਫੱਗਣ ਮਹੀਨੇ ਦਾ ਮੇਰੇ ਸਤਿਗੁਰੂ ਪਾਤਸ਼ਾਹ ਨੇ ਜੇਕਰ ਪਰਮੇਸ਼ਵਰ ਦੇ ਮਿਲਾਪ ਤੱਕ ਲੈ ਆਉਂਦਾ ਸਾਨੂੰ ਵਿਛੋੜੇ ਤੋਂ ਲੈ ਕੇ, ਹੁਣ ਇਸ ਬਾਣੀ ਦਾ ਮਹੱਤਵ ਜਿਹੜਾ ਅਗਲੀ ਪੌੜੀ ਵਿੱਚ ਅਖੀਰ ਵਿੱਚ ਬਿਆਨ ਕਰਦੇ ਹਨ, ਫਲ ਗੁਣ ਨਿਤ ਸਲਾਹੀਐ, ਹਜ਼ੂਰ ਕਹਿੰਦੇ ਨੇ ਭਾਈ ਦੇਖੋ ਹੁਣ ਇਹ ਫੱਗਣ ਦਾ ਮਹੀਨਾ ਹੈ, ਇਹਦੇ ਵਿੱਚ ਗੁਰੂ ਪਾਤਸ਼ਾਹ ਦਾ ਉਪਦੇਸ਼ ਕੀ ਹੈ, ਫਲ ਗੁਣ ਨਿਤ ਸਲਾਹੀ, ਫੱਗਣ ਦੇ ਮਹੀਨੇ ਨਿਤ ਵਾਹਿਗੁਰੂ ਦੀਆਂ ਸਿਫਤਾਂ ਕਰੀਏ, ਜਸ ਕਰਿਆ ਕਰੀਏ ਨਿਤ ਪ੍ਰਤੀ, ਜਿਸ ਨੂੰ ਤਿਲ ਨਾ ਤਮਾਏ, ਤੇ ਉਸ ਦੀ ਸਿਫਤ ਕਰਨੀ ਆ ਜਿਹਨੂੰ ਤਿਲ ਜਿੰਨੀ ਸਾਡੇ ਕੋਲ ਤਮਾ ਨਹੀਂ ਹੈ, ਰੱਬ ਨੂੰ ਕੋਈ ਐਸੀ ਲੋੜ ਨਹੀਂ, ਉਹਦਾ ਭਜਨ ਕਰੀਏ ਅਸੀਂ, ਉਹਦਾ ਜਸ ਕਰੀਏ ਅਤੇ ਉਹ ਚਾਹੁੰਦਾ ਮੇਰੀ ਕੋਈ ਸਿਫਤ ਕਰੇ, ਰੱਬ ਨੂੰ ਕੋਈ ਲੋੜ ਨਹੀਂ ਤਮਾਏ, ਉਹਨੂੰ ਇੰਨੀ ਵੀ ਤਮਾ ਨਹੀਂ, ਵੱਡਾ ਦਾਤਾ ਤਿਲ ਨਾ ਤਮਾਏ, ਸਾਨੂੰ ਲੋੜ ਅਸੀਂ ਆਪਣੀ ਲੋੜ ਵਾਸਤੇ ਉਸ ਮਾਲਕ ਵਾਹਿਗੁਰੂ ਦਾ ਜਸ ਕਰਨਾ ਹੈ, ਵੱਡਾ ਉਹ ਦਾਤਾ ਪਰਮੇਸ਼ਰ ਸਮਰੱਥ ਹੈ, ਇਸ ਵਾਸਤੇ ਸੋ ਫਲਗੁਣ ਨਿਤ ਸਲਾਹੀਆ, ਜਿਸ ਨੂੰ ਤਿਲ ਨਾ ਤਮਾਏ, ਜਿਹਨੂੰ ਤਿਲ ਜਿੰਨੀ ਵੀ ਤਮਾ ਨਹੀਂ, ਉਹਦੀਆਂ ਸਿਫਤਾਂ ਕਰੀਏ, ਉਹ ਫਿਰ ਕਿਰਪਾ ਕਰਕੇ ਆਨੰਦ ਬਖਸ਼ੂਗਾ ਆਪਣਾ ਮਿਲਾਪ ਬਖਸ਼ ਕੇ। ਜਿਨ ਜਿਨ ਨਾਮ ਤੇ ਆਇਆ, ਮੇਰੇ ਸਤਿਗੁਰੂ ਪਾਤਸ਼ਾਹ ਸਮੁੱਚੀ ਕਾਇਨਾਤ ਇੱਕ ਪੱਖ ਨੂੰ ਨਹੀਂ, ਗੁਰੂ ਨਾਨਕ ਸਭ ਦਾ ਸਾਂਝਾ ਹੈ ਅਤੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਸਭ ਦੇ ਸਾਂਝੇ ਨੇ, ਇਸ ਪ੍ਰਕਾਰ ਬਖਸ਼ਿਸ਼ ਹੈ ਜਿਨ ਜਿਨ ਨਾਮ ਧਿਆ, ਭਾਈ ਜਿਸ ਵੀ ਕਿਸੇ ਨੇ ਰੱਬ ਦਾ ਨਾਮ ਧਿਆਇਆ ਪਰਮੇਸ਼ਵਰ ਨੂੰ ਯਾਦ ਕੀਤਾ ਹੈ, ਤਿਨ ਕੇ ਕਾਜ ਸਰੇ, ਮੇਰੇ ਮਾਲਕ ਵਾਹਿਗੁਰੂ ਪਰਮੇਸ਼ਵਰ ਨੇ ਉਹਨਾਂ ਦੇ ਕਾਜ ਸਰੇ ਕੰਮ ਪੂਰੇ ਕੀਤੇ ਹਨ, ਭਗਤ ਪ੍ਰਹਲਾਦ ਦੀਆਂ ਤਰੂ ਦੀਆਂ ਗੱਲਾਂ, ਹੋਰ ਭਗਤਾਂ ਨਾਮਦੇਵ ਸੋ ਸਭਨਾਂ ਦੇ ਕਾਰਜ, ਕਬੀਰ ਦਾ ਜੱਗ ਸੰਪੂਰਨ ਕੀਤਾ ਹੈ, ਨਾਮਦੇਵ ਦੀ ਮਰੀ ਗਊ ਜਿਉਂਦੀ ਕੀਤੀ ਹੈ, ਅਤੇ ਇਸ ਤਰੀਕੇ ਦੇ ਨਾਲ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਧੰਨੇ ਦੀਆਂ ਗਊਆਂ ਚਾਰੀਆਂ, ਸਭ ਕੰਮ ਪੂਰੇ ਕੀਤੇ ਜਿਹੜਾ ਨਾਮ ਜਪਿਆ ਹੈ, ਹਰ ਗੁਰ ਪੂਰਾ ਆਰਾਧਿਆ, ਪਰ ਜਿਹਨਾਂ ਨੇ ਹਰੀ ਰੂਪ ਗੁਰੂ ਜਾਂ ਗੁਰ ਚੇਤਨ ਰੂਪ ਪਰਮੇਸ਼ਵਰ ਅਤੇ ਜਿਨ੍ਹਾਂ ਨੇ ਗੁਰੂ ਅਤੇ ਹਰੀ ਇੱਕੋ ਰੂਪ ਜਾਣ ਕਰਕੇ ਜਿਨ੍ਹਾਂ ਨੇ ਉਸ ਮਾਲਕ ਦੀ ਆਰਾਧਨਾ ਕੀਤੀ ਹੈ, ਦਰਗਹਿ ਸੱਚ ਖਰੇ, ਆਈ ਉਹ ਰੱਬ ਦੀ ਦਰਗਾਹ ਵਿੱਚ ਪਰਖ ਵਿੱਚ ਖਰੇ ਉਤਰੇ ਨੇ, ਕਿਉਂਕਿ ਖੋਟੇ ਖਰੇ ਪਰਖਿਨ ਸਾਹਿਬ ਕੈਦੀ ਬਾਣ, ਖਰੇ ਉਤਰੇ ਨੇ ਮਾਲਕ ਦੀ ਦਰਗਾਹ ਵਿੱਚ, ਸਰਬ ਸੁਖਾ ਨਿਧ ਚਰਨ ਹਰ, ਉਸ ਹਰੀ ਮਾਲਕ ਪਰਮੇਸ਼ਵਰ ਦੇ ਚਰਨ ਸਾਰੇ ਸੁੱਖਾਂ ਦੀ ਨਿਧੀ ਖਜ਼ਾਨਾ ਹੈ, ਪਰਮੇਸ਼ਵਰ ਦੇ ਚਰਨ
ਮੇਰੇ ਸਤਿਗੁਰੂ ਕਹਿੰਦੇ ਜਿਹੜਾ ਗੁਰੂ ਨੇ ਤੁਹਾਨੂੰ ਸ਼ਬਦ ਦਿੱਤਾ ਉਹ ਰੱਬ ਦੇ ਚਰਨ ਹਨ। ਭਉ ਜਲ ਬਿਖਮ ਤਰੇ, ਇਹ ਭੈਣ ਦਾ ਇੱਕ ਸੰਸਾਰ ਸਮੁੰਦਰ ਬਿਖਮ ਜਿਹਨੂੰ ਤਰਨਾ ਕਠਿਨ ਹੈ ਉਹ ਤਰ ਜਾਂਦੇ ਹਨ। ਪ੍ਰੇਮ ਭਗਤ ਤਿੰਨ ਪਾਈਆ, ਭਾਈ ਉਹਨਾਂ ਨੇ ਗੁਰੂ ਚਰਨਾਂ ਨਾਲ ਜੁੜ ਕਰਕੇ ਪ੍ਰੇਮਾ ਭਗਤੀ ਪ੍ਰਾਪਤ ਕੀਤੀ, ਪਰਮੇਸ਼ਵਰ ਦੀ ਰੱਬ ਨਾਲ ਪਿਆਰ ਕਰਦੇ ਹਨ। ਵਿਖਿਆ ਨਾਹੇ ਜਰੇ, ਉਹ ਭਾਈ ਹੁਣ ਵਿਖਿਆ ਵਿਸ਼ਿਆਂ ਵਿਕਾਰਾਂ ਦੇ ਵਿੱਚ ਮਾਇਆ ਦੇ ਫੁਰਨਿਆਂ ਵਿੱਚ ਸੜਦੇ ਬਲਦੇ ਨਹੀਂ, ਦੁਖੀ ਨਹੀਂ ਹੁੰਦੇ ਹਨ। ਕੂੜ ਗਏ ਦੁਬਦਾ ਨਸੀ, ਉਹਨਾਂ ਦੇ ਝੂਠ ਝਾਠ ਤਾਂ ਸਾਰੇ ਚਲੇ ਗਏ, ਹੁਣ ਕਦੇ ਝੂਠ ਹੈ ਹੀ ਨਹੀਂ ਉਹਨਾਂ ਦੇ ਜ਼ਬਾਨ 'ਤੇ। ਬਾਬਾ ਠਾਕੁਰ ਸਿੰਘ ਮਹਾਂਪੁਰਖ ਕਹਿੰਦੇ ਮੈਂ ਸਾਰੀ ਜ਼ਿੰਦਗੀ ਝੂਠ ਨਹੀਂ ਬੋਲਿਆ, ਜੋ ਵੀ ਕਿਸੇ ਨੇ ਕੋਈ ਗੱਲ ਪਾਈ ਸੱਚ ਬੋਲਿਆ। ਬਾਬਾ ਜੀ ਨੇ ਕਹਿੰਦੇ ਮੈਂ ਸਾਰੀ ਜ਼ਿੰਦਗੀ ਝੂਠ ਨਹੀਂ ਕਦੇ ਬੋਲਿਆ। ਤੋ ਕਹਿੰਦੇ ਇਸ ਪਰ ਕੂੜ ਗਏ ਦੁਬਦਾ ਨਾ, ਕਹਿੰਦੇ ਦੁਬਦਾ ਦੂਰ ਹੋ ਜਾਂਦੀ ਹੈ ਮਾਰਨ ਬਾਰ ਬਾਰ, ਇਹਨੂੰ ਦੁਬਦਾ ਘਰ ਬਹੁਤੇ ਗੱਲ ਹੈ, ਐਸਾ ਕੋਈ ਜੇ ਦੁਬਦਾ ਮਾਰ ਐਸੇ ਮਾਰ ਯੋਗ ਰਾਜਯੋਗ ਕਮਾਵੇ। ਕਹਿੰਦੇ ਦੁਬਦਾ ਨਹੀਂ ਰਹੀ, ਇੱਕ ਨਾਲ ਹੀ ਜੁੜ ਗਏ ਹਨ। ਪੂਰਨ ਸੱਚ ਭਰੇ, ਉਹ ਭਾਈ ਸੱਚ ਨਾਲ ਪੂਰੇ ਲਵਾ ਲਾਵੀ ਭਰ ਗਏ ਨੇ, ਸੱਚ ਪਰਮੇਸ਼ਵਰ ਹੈ, ਸੱਚ ਨਾਮ ਹੈ, ਉਹ ਸੱਚੀ ਸਿਫਤ ਪਰਮੇਸ਼ਵਰ ਨਾਲ ਹਿਰਦੇ ਭਰੇ ਹਨ ਉਹਨਾਂ ਦੇ। ਪਾਰ ਬ੍ਰਹਮ ਪ੍ਰਭ ਸੇਵ ਦੇ, ਭਾਈ ਉਹ ਹਰ ਵੇਲੇ ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਵਿਆਪਕ ਪਰਮੇਸ਼ਵਰ ਉਹਦੀ ਸੇਵ ਦੇ ਹਰ ਵੇਲੇ ਸਿਮਰਨ ਕਰਦੇ ਨੇ। ਰੱਬ ਦੀ ਸੇਵਾ ਜਿਹੜੀ ਹੈ ਉਹ ਸਿਮਰਨ ਹੀ ਹੈ। ਮਨ ਅੰਦਰ ਏਕ ਧਰੇ, ਭਾਈ ਉਹਨਾਂ ਨੇ ਆਪਣੇ ਮਨ ਦੇ ਅੰਦਰ ਇੱਕੋ ਇੱਕ ਨੂੰ ਧਾਰਨ ਕੀਤਾ ਹੈ, ਦੁਬਧਾ ਨੂੰ ਦੂਰ ਕੀਤਾ ਹੈ। ਮਾਹ ਦਿਵਸ ਮੂਰਤ ਭਲੇ, ਦਾਤਾਰ ਕਹਿੰਦੇ ਨੇ ਭਾਵੇਂ ਨੇ ਮਹੀਨੇ ਤੇ ਮੂਰਤ ਦੋ ਘੜੀ ਦਾ ਮਹੂਰਤ ਹੁੰਦਾ ਹੈ, ਮਾਹ ਤੇ ਦਿਵਸ ਦਿਨ ਤੇ ਮੂਰਤ ਮਹੂਰਤ ਜਿਹੜੇ ਨੇ ਇਸ ਪ੍ਰਕਾਰ ਦੋ ਘੜੀਆਂ ਦਾ ਸਮਾਂ, ਭਲੇ ਉਹਨਾਂ ਦੇ ਚੰਗੇ ਹੀ ਚੰਗੇ ਨੇ, ਸਾਰੇ ਸਮੇਂ ਚੰਗੇ ਹਨ ਉਹਨਾਂ ਦੇ। ਜਿਸ ਕੋ ਨਦਰ ਕਰੇ, ਸਭ ਤੋਂ ਵੱਡੀ ਗੱਲ ਹੈ ਜਿਹਨਾਂ ਤੇ ਮਾਲਕ ਵਾਹਿਗੁਰੂ ਆਪਣੀ ਨਦਰੇ ਰਹਿਮਤ ਕਰ ਦੇਵੇ, ਜਿਨ ਕੋ ਨਦਰ, ਜਿਸ ਕੋ ਪਾਠ ਜਿਹੜਾ ਮਹਾਂਪੁਰਖਾਂ ਨੇ ਕਿਹਾ ਵੀ ਸਾਡਾ ਦਮਦਮੇ ਸਾਹਿਬ ਦਾ ਪਾਠ, ਜਿਸ ਕੋ ਨਦਰ, ਜਿਹਨਾਂ ਤੇ ਮੇਰਾ ਮਾਲਕ ਵਾਹਿਗੁਰੂ ਪਰਮੇਸ਼ਵਰ ਸੋ ਮਿਹਰ ਦੀ ਨਿਗਾਹ ਕਰ ਦੇਵੇ, ਉਹਨਾਂ ਦੇ ਮਹੀਨੇ ਬਾਰਾਂ ਦੇ ਬਾਰਾਂ, ਉਹਨਾਂ ਦੇ ਸਾਰੇ ਦਿਨ ਮਹੀਨੇ ਦੇ ਤੀਹ ਦਿਨ, ਉਹਨਾਂ ਦੇ ਇੱਕ ਇੱਕ ਪਹਿਰ ਵਿੱਚ ਮਹੂਰਤ ਜਿਹੜੇ ਨੇ ਘੜੀਆਂ ਪਹਿਰ, ਸਾਰੇ ਹੀ ਸਫਲ ਹਨ ਜੀ। ਨਾਨਕ ਮੰਗੈ ਦਰਸ ਦਾਨ, ਹਜ਼ੂਰ ਪਾਤਸ਼ਾਹ ਮਹਾਰਾਜ ਅਖੀਰ ਵਿੱਚ ਅਰਦਾਸ ਕਰਦੇ ਨੇ, ਹੇ ਮੇਰੇ ਮਾਲਕ ਵਾਹਿ ਇਹੋ ਅਰਦਾਸ ਕਰੋ ਮਹਾਰਾਜ, ਅਸੀਂ ਤੇਰੇ ਕੋਲ ਦਾਨ ਮੰਗਦੇ ਹਾਂ, ਉਹ ਦਾਨ ਕੀ ਹੈ? ਤੇਰਾ ਦਰਸ਼ਨ ਹੋ ਜਾਏ। ਨਾਨਕ ਮੰਗੈ ਦਰਸ ਦਾਨ, ਹੇ ਮਾਲਕ ਜੀ ਕਿਰਪਾ ਕਰੋ ਆਪਣੇ ਦਰਸ਼ਨਾਂ ਦਾ ਦਾਨ ਬਖਸ਼ਿਸ਼ ਕਰੋ। ਕਿਰਪਾ ਕਰੋ ਹਰੇ, ਹੇ ਹਰੀ, ਹੇ ਹਰੇਕ ਨੂੰ ਹਰੇ ਭਰੇ ਕਰਨ ਵਾਲੇ ਮੇਰੇ ਮਾਲਕ, ਸਾਡੇ 'ਤੇ ਕਿਰਪਾ ਕਰੋ, ਸਾਨੂੰ ਮਹਾਰਾਜ ਨਾਨਕ ਜਾਚਕ ਦਰ ਤੇਰਾ, ਤੇਰੇ ਦੁਆਰੇ 'ਤੇ ਮਹਾਰਾਜ ਅਸੀਂ ਮੰਗਤੇ ਖੜ੍ਹੇ ਹਾਂ। ਕੀ ਮੰਗਦੇ ਹਾਂ? ਤੁਧ ਨੂੰ ਮੰਗੇ ਦਾਨ, ਅਸੀਂ ਤੈਨੂੰ ਦਾਨ ਮੰਗਦੇ, ਤੂੰ ਚਾਹੀਦਾ ਸਾਨੂੰ ਇਸ ਵਾਸਤੇ। ਸੋ ਨਾਨਕ ਮੰਗੇ ਦਰਸ਼ਨਾਂ, ਮਹਾਰਾਜ ਤੇਰੇ ਦਰਸ਼ਨਾਂ ਦਾ ਦਾਨ ਮੰਗਦੇ ਹਾਂ, ਕਿਰਪਾ ਕਰੋ ਹਰੇ ਹਰੀ ਪਰਮੇਸ਼ਰ, ਕਿਰਪਾ ਕਰੋ ਆਪਣਾ ਦਰਸ਼ਨ ਬਖਸ਼ੋ, ਅਤੇ ਜਦੋਂ ਉਸ ਮਾਲਕ ਦਾ ਦਰਸ਼ਨ ਹੈ ਤਾਂ ਫਲਗਣ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟੇ ਆਏ, ਜਦੋਂ ਹਰੀ ਸੱਜਣ ਪ੍ਰਗਟ ਹੋ ਗਏ ਆਨੰਦ ਹੀ ਆਨੰਦ ਪੈਦਾ ਹੋ ਜਾਂਦਾ ਹੈ, ਫਿਰ ਚਾਹੇ ਜੀਵਨ ਜਿਉਂਦਾ ਹੈ, ਦੁਨੀਆ ਮੌਤ ਤੋਂ ਡਰਦੀ ਹੈ, ਫਿਰ ਉਹ ਜੀਵਨ ਜਿਹੜਾ ਐਸਾ ਜੀਵਨ ਕਹਿੰਦੇ ਨੇ ਕਿ ਸਾਨੂੰ ਤਾਂ ਮਰਨ ਵਿੱਚ ਵੀ ਆਨੰਦ ਹੈ, ਜਿਸ ਮਰਨ 'ਤੇ ਜਗ ਡਰੇ ਮੇਰੇ ਮਨ ਆਨੰਦ। ਉਹ ਫਿਰ ਕਹਿੰਦੇ ਨੇ, ਕਹਿੰਦੇ ਨੇ ਭਾਈ ਆਹ ਸਰੀਰ ਪ੍ਰਾਰਬਧ ਕਰਕੇ ਬਣਿਆ ਇੱਕ ਰੁਕਾਵਟ ਬਣੀ ਸਾਡੇ ਪਰਮਾਨੰਦ ਦੇ ਵਿੱਚ, ਕਿਹੜਾ ਸਮਾਂ ਆਵੇ ਇਹ ਸਰੀਰ ਦਾ ਅੜਿੱਕਾ ਵਿੱਚੋਂ ਨਿਕਲ ਜਾਏ, ਅਸੀਂ ਪਰਮ ਆਨੰਦ ਵਿੱਚ ਲੀਨ ਹੋ ਜਾਈਏ, ਆਨੰਦ ਹੀ ਆਨੰਦ ਹੈ। ਤਨ ਮੇਰੇ ਸ਼ਹਿਨਸ਼ਾਹ ਪਿਤਾ ਸਾਹਿਬ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕੀਤੀ, ਸਾਧ ਸੰਗਤ ਐਸਾ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ, ਮਹਾਂਪੁਰਖਾਂ ਨੇ ਮਿਹਰ ਕੀਤੀ ਹੈ, ਜਿਸ ਤਰ੍ਹਾਂ ਸਾਨੂੰ ਬਹੁਤ ਯਤਨ ਕਰਕੇ ਪੜ੍ਹਾਇਆ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਾਂ ਵਾਲੇ ਮਹਾਂਪੁਰਖਾਂ ਨੇ, ਬਾਬਾ ਠਾਕੁਰ ਸਿੰਘ ਪਾਲਿਆ ਕਰਦੇ ਸੀ ਸਾਨੂੰ, ਸਾਰਾ ਪ੍ਰਬੰਧ ਕਰਨਾ ਅਤੇ ਮਹਾਂਪੁਰਖਾਂ ਨੇ ਵਿੱਦਿਆ ਪੜ੍ਹਾਉਣੀ ਨਾਲੇ ਪ੍ਰਚਾਰ ਕਰਨਾ ਮਿਚਰ ਕਰਕੇ, ਅਤੇ ਮਹਾਂਪੁਰਖਾਂ ਨੇ ਸਾਨੂੰ ਸੋ ਕਾਪੀਆਂ ਪੈੱਨ ਦਿੱਤੇ, ਪੋਥੀਆਂ ਦਿੱਤੀਆਂ, ਸਾਨੂੰ ਹਰ ਤਰੀਕੇ ਦੇ ਨਾਲ ਪੜ੍ਹੋ ਲਿਖੋ, ਮਹਾਂਪੁਰਖਾਂ ਕਿਰਪਾ ਕੀਤੀ। ਪਰ ਸਾਧ ਸੰਗਤ ਤੁੱਛ ਬੁੱਧ ਹੋਣੇ ਕਰਕੇ ਜੋ ਕੁਛ ਪੜ੍ਹਾਇਆ ਅਸੀਂ ਗ੍ਰਹਿਣ ਕਰ ਨਹੀਂ ਸਕੇ, ਕਿਉਂਕਿ ਬ੍ਰਹਮ ਗਿਆਨ ਦੇ ਬਚਨ ਜਿਹੜੇ ਨੇ ਬਹੁਤ ਉੱਚੇ ਨੇ, ਤਾਂ ਫਿਰ ਵੀ
ਸ਼ੁਕਰ ਕਰਦੇ ਉਹਨਾਂ ਮਹਾਂਪੁਰਖਾਂ ਅਤੇ ਸਤਿਗੁਰਾਂ ਦਾ ਜਿਨ੍ਹਾਂ ਨੇ ਕਿਰਪਾ ਕੀਤੀ, ਇੰਨੀ ਕੁ ਸੋਝੀ ਜਿਹੜੀ ਹੈ ਬਖਸ਼ੀ ਹੈ ਜੋ ਤੁਹਾਡੇ ਸਾਹਮਣੇ ਬਿਆਨ ਕਰ ਸਕੇ। ਇਹਦੇ ਵਿੱਚ ਮਾਣ ਕੋਈ ਨਹੀਂ ਸਾਧ ਸੰਗਤ, ਕਿਉਂਕਿ ਮਹਾਂਪੁਰਖਾਂ ਨੇ ਸਾਨੂੰ ਕਿਹਾ ਵੀ ਇਹ ਸੰਥਿਆ ਹੈ। ਆਪ ਸਾਧ ਸੰਗਤ ਗੁਰੂ ਸਾਹਿਬ ਜੀ ਮਾਲਕ ਹੋ ਅਤੇ ਅਸੀਂ ਹਾਂ ਵਿਦਿਆਰਥੀ। ਤੋ ਸਤਿਗੁਰਾਂ ਕਿਰਪਾ ਕੀਤੀ ਹੈ, ਮਹਾਂਪੁਰਖਾਂ ਨੇ ਪੜ੍ਹਾਇਆ, ਉਹ ਜੋ ਸੰਥਿਆ ਪੜ੍ਹਾਈ ਹੈ ਤੁਹਾਡੇ ਸਾਧ ਸੰਗਤ ਕੋਲ ਸੁਣਾਈ ਹੈ। ਅਨੇਕਾਂ ਹੀ ਭੁੱਲਾਂ ਹੋਈਆਂ ਨੇ, ਕਿਉਂਕਿ ਅਗਿਆਨੀ ਅਤੇ ਅਣਜਾਣ ਹਮੇਸ਼ਾ ਹੀ ਭੁੱਲਦੇ ਨੇ। ਬੱਚਾ ਕਦੋਂ ਕਹਿੰਦਾ ਵੀ ਮੈਂ ਭੁੱਲ ਨਹੀਂ ਕਰੀ, ਭੁੱਲਾਂ ਹੋਈਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਪੂਰਨ ਸਿਧਾਂਤ ਜੋ ਹੈ ਉਹ ਸਮਝ ਵਿੱਚ ਨਹੀਂ ਹੈ, ਉੱਚਾ ਸੁੱਚਾ ਹੈ। ਤੋ ਜੇਤੀ ਪ੍ਰਭੂ ਜਨਾਈ ਰਸਨਾ ਤੀਤ ਪਾਣੀ, ਜਿੰਨੀ ਕੁ ਮਹਾਰਾਜ ਨੇ ਸੋਝੀ ਬਖਸ਼ੀ ਹੈ ਉਤਨਾ ਕੋਸ਼ਿਸ਼ ਕੀਤੀ ਹੈ ਕਿ ਕਥਨ ਕਰਕੇ ਆਨੰਦ ਮਾਣ ਸਕੀਏ। ਸਤਿਗੁਰੂ ਜੀ ਬਖਸ਼ਿਸ਼ ਕਰਨ, ਰਹਿਮਤ ਕਰਨ, ਹਿਰਦੇ ਵਿੱਚ ਆਨੰਦ ਬਖਸ਼ਣ, ਇਸ ਦੇ ਧਾਰਨੀ ਹੋ ਕਰਕੇ ਲੋਕ ਸੁਖੀਏ, ਪ੍ਰਲੋਕ ਸੁਹੇਲੇ, ਨਾਨਕ ਹਰ ਪੰਗਾਪੇ ਮੇਲੇ ਦੀ ਵਰਤਾਂ ਦੇ ਪਾਤਰ ਬਣੀਏ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਦੇਹੋ ਸੱਜਣ ਅਸੀਸਣੀਆਂ, ਜੋ ਹੋਵੇ ਸਹਿਬ ਸੋ ਮੇਲ ਦੀ ਦਾਤ ਪ੍ਰਾਪਤ ਹੋਵੇ। ਮਾਹ ਦਿਵਸ ਮੂਰਤ ਭਲੇ ਜਿਸ ਕਉ ਨਦਰ ਕਰੇ, ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।